मंजिल हो तो रास्ता ना मोड़ना, सामने मंजिल हो तो रास्ता ना मोड़ना, जो मन में हो वो खाब ना तोड़ना, हर कदम पर मिलेगी सफलता, बस आसमान छूने के लिए जमीन न छोड़ना, बस आसमान छूने के लिए जमीन न छोड़ना। सत श्री अकाल आदाब, नमस्ते, कसकाई केम शो वणकम, स्वागत है थोड़ा सारिया का थोड़े अपने पसंदीदा प्रोग्राम जिसका नाम है खिड़ी दोपहर, ते मैं थोड़ी अपनी सोनिया चाहत। की हाल चाल है सारिया का? सो कहोजा रहा थोड़ा वीकेंड? होपफुली सारिया ने इंजॉय किया होगा अपने वीकेंड से। जिमें कि अज हैगा दिन बुधवार का, तो आप बुधवार को मैं हमेशा कोई ना कोई टॉपिक थोड़े रूबरू करती हाँ, किसी ना किसी गल दे उत्ते आपां विशेष चर्चा करते हैं, तो हमेशा वह जिहड़ा तुसी टॉपिक उन्हूं हमेशा तुसी बहुत प्यार दिंदे हो, तो बहुत शलाघ दे हो कि हाँ भी कहते हो कि बहुत वधिया जिहड़ा है तू कर रही हैगी है उपराला सोनिया। सो हमेशा मैनू सारे व्यूवर्स यही कहते हैं, पर अज जिहड़ा कि आपां एक खास एपीसोड लैके आए हैं, एक खास जिहड़ा प्रोग्राम जस पंजाबी वाले खिड़ी दुपहर दे विच तुहाडे रूबरू अज करन जा रहे हैं, ये है ये जिहड़े कि पंजाबी साहित्य नूं प्यार करदे ने, जो कि पंजाबी लिटरेचर नूं या फिर कवितावां नूं या पोएट्री नूं बहुत रुचि रखते हैं, उन्हां वास्ते ये प्रोग्राम बहुत ही दिलचस्प होने वाला है, क्योंकि अज खिड़ी दुपहर दे राही थोड़े रूबरू असी करन जा रहे हैं पंजाबी साहित्य का खिड़दा होया फुल, एक बहुत ही बाकमाल राइटर लेखिका जिन्हों आप कहे बा कमाल अदाकारा ते नाल नाल बा कमाल आवाज दी मलिका, जिन्होंने जो मैं पहली बार सुनिया ते उन्होंने मेरा मन कील लिया, ते मैनू मजबूर कर दिता कि मैं उन्होंने नाल संपर्क करा, ते अपने स्रोतिया भी उन्होंने नाल रूबरू करावा, क्योंकि वो इन्ना क ज़्यादा रिलेट करते हैं जो असी उन्होंने कवितावान सुनते हैं जो रचनावान जे मैं जो मैं सुनिया हर एक रचना दे विच उन्होंने नाल बिल्कुल जिदा दिलों ही लग जाती है, उन्होंने नाल लिव लग जाती है, सेम उ हिसाब होया। सो अज थोड़े सारिया के रूबरू मैं कर जा रही हाँ आस्ट्रेलिया तो बहुत ही वधिया लेखिका जिन्हां दा नाम है सुमीत कौर, ते अज मैं सारे दर्शकों के सामने लैके आई हाँ सुमीत कौर नूं। सुमीत कौर जी थोड़ा बहुत बहुत स्वागत है खिड़ी दुपहर दे विच, जस पंजाबी देखदे सारे स्रोतियां वल्लों निघा स्वागत करते हैं असीं थोड़ा। बहुत बहुत शुक्रिया सोनिया जी थोड़ा इस सद्दे दे लई। नहीं साडा ये की कहिंदे साडी खुशकिस्मती है कि जेड़ा तुसी अपना कीमती टाइम कढ़ के साडे नाल जुड़े हो अज। हाँ जी हाँ जी, बहुत चंगा लगा जो थोड़ी कॉल आई ते तुसी दस्या कि किवें पोएट्री थोड़े नाल रेजोनेट कीती है। बिल्कुल कोई कॉम्प्लीमेंट मेरे लिए बेस्ट हुंदा जो सारे कहिंदे आ कि थोड़ी कविता ऐ लगदा कि साडी गल है। साड़ी गल, हाँ जी बिल्कुल बिल्कुल, यही मैं अपने स्रोतियां नाल भी यही साझा करनी चाहनी हाँ कि ये जड़ी स्पेशली जड़ी सब तो पहली जड़ी मैं इनकी कविता सुनी सी वह सी रखड़ी दे उत्ते, उदा शीर्षक सीगा डियर ब्रदर, ते ओ उस दिन जिस दिन मैं थोड़ी यह कविता सुनी सुमीत जी मैं सीरियसली फैन होगी थोड़ी, मैं आई मीन मेरा रुझान है कवितावान दे विच, मैं सुनदी मैनू बहुत चंगी लगदियां ने, बट जिदा कि तुसी गल कीती कि बिल्कुल रिलेटेबल सी, मैनू इन्ना क वधिया लगा वह कविता सुन के मैं अपने सारे कजनज़ नू वह कविता रखड़ी वाले दिन फॉरवर्ड की, मैं अपने सोशल मीडिया साइट्स के उत्ते उन्होंने शेयर किया कि मैं रहा नहीं गया उस दिन तो बाद जो मैं वह थोड़ी कविता सुनी सी कि मैं थोड़े नाल संपर्क जरूर करा कि जस टीवी के माध्यम के नाल असी थानू साढ़े यूएसए कैनेडा के स्रोतियां के नाल भी रूबरू करिए, क्योंकि मैं नहीं चाहती कि ये लो ये सारे स्रोते भी वांझे रह जाए उस यू नो जिहड़ियां पोइम्स जां तुसी कवितावां लिखते हो उन्हां तो। बहुत बहुत शुक्रिया सोनिया जी थोड़ा इन्नी सोहनी शब्दावली यूज़ कीती मेरे लई हुंदा है कि जिवें फील सारे सेम करदे आ। हाँ जी ਅਸੀਂ ਕਈ ਗੱਲਾਂ ਜ਼ਹਿਨ ਚੋਂ ਆਪਾਂ ਲੋਕਾਂ ਦੇ ਸਾਹਮਣੇ ਨਹੀਂ ਲਿਆ ਸਕਦੇ ਹਨਾ ਸ਼ਬਦਾਂ ਦੇ ਵਿੱਚ ਅਰਥਾਂ ਦੇ ਵਿੱਚ, ਬਸ ਉਹ ਮੈਂ ਥੋੜਾ ਬਹੁਤ ਲਿਖ ਲੈਂਦੀ ਹਾਂ ਤੇ ਉਹਨਾਂ ਨਾਲ ਸਾਰੇ ਰਿਲੇਟ ਕਰ ਲੈਂਦੇ ਨੇ, ਤੇ ਬਿਲਕੁਲ
ਚੰਗਾ ਲੱਗਦਾ ਉਹੀ ਮੇਰੀ ਰੂਹ ਨੂੰ ਸਕੂਨ ਦਿੰਦਾ ਸਕੂਨ ਦਿੰਦਾ ਹੈ ਤੇ ਸੁਮੀਤ ਸਭ ਤੋਂ ਪਹਿਲਾਂ ਆਪਾਂ ਆਪਣੇ ਸਰੋਤਿਆਂ ਨੂੰ ਇਹ ਦੱਸ ਦਈਏ ਕਿ ਸੁਮੀਤ ਅਸਲ ਦੇ ਵਿੱਚ ਹੈ ਕਿੱਥੋਂ ਕਿੱਥੋਂ ਬਿਲੋਂਗ ਕਰਦੀ ਹੈ ਸੁਮੀਤ ਤੇ ਕਿਵੇਂ ਉਹ ਆਸਟ੍ਰੇਲੀਆ ਪਹੁੰਚੇ ਤੇ ਨਾਲ ਨਾਲ ਉਹਨਾਂ ਦਾ ਜਿਹੜਾ ਆਹ ਕਵਿਤਾਵਾਂ ਲਿਖਣ ਦਾ ਸ਼ੌਂਕ ਸੀ ਇਹ ਜਿਹੜੀ ਸੋਚ ਸੀ ਇਹ ਕਿੱਥੋਂ ਉਹਨਾਂ ਦੇ ਮਨ ਦੇ ਵਿੱਚ ਆਈ ਹਾਂਜੀ ਮੈਂ ਕੁਛ ਲਿਖਿਆ ਸੀ ਕਿ ਜਦ ਸੋਚ ਮੇਰੀ ਨੂੰ ਗੱਲ ਹੈ ਕੋਈ ਛੋ ਜਾਂਦੀ ਉਹਨੂੰ ਸਤਰਾਂ ਦੇ ਵਿੱਚ ਬੁਣ ਕੇ ਬਸ ਕਾਪੀ ਨੀਲੀ ਕਰਦੀ ਹਾਂ ਕਦੇ ਚਿੰਤਕ ਤੇ ਕਦੇ ਸ਼ਾਇਰਾਨਾ ਜਿਹੀ ਹੋ ਜਾਂਦੀ ਬਸ ਜਜ਼ਬਾਤਾਂ ਦੀ ਅੱਖਰਾਂ ਵਿੱਚ ਤਬਦੀਲੀ ਕਰਦੀ ਹਾਂ ਤੇ ਇਹੀ ਪ੍ਰੋਸੈਸ ਹੈ ਜੀ ਮੇਰੀ ਪੋਇਮ ਦਾ ਕਿ ਜਦੋਂ ਕੁਛ ਮੈਨੂੰ ਹਾਰਟਲੀ ਫੈਲਟ ਹੁੰਦਾ ਹੈ ਆਈ ਜਸਟ ਰਾਈਟ ਇਟ ਡਾਊਨ ਹਾਂਜੀ ਪਿੱਛੋਂ ਮੈਂ ਹੈਗੀ ਆ ਮੋਹਾਲੀ ਤੋਂ ਚੰਡੀਗੜ੍ਹ ਤੋਂ ਹਾਂਜੀ ਤੇ 2015 ਵਿੱਚ ਮੈਂ ਇੱਥੇ ਆਸਟ੍ਰੇਲੀਆ ਮਾਈਗ੍ਰੇਟ ਹੋਈ ਆ ਤੇ ਕਵਿਤਾ ਸਿਲਸਿਲਾ ਤਾਂ ਮੇਰਾ ਬਚਪਨ ਤੋਂ ਹੀ ਚੱਲ ਰਿਹਾ ਸਕੂਲ ਟਾਈਮ ਤੋਂ ਫਿਰ ਕਾਲਜ ਵਿੱਚ ਤੇ ਫਿਰ ਹੁਣ ਮੇਰੇ ਲਾਈਫ ਪਾਰਟਨਰ ਵੀ ਮੇਰਾ ਏਦਾਂ ਦੇ ਮੈਨੂੰ ਮਿਲੇ ਨੇ ਮੇਰੇ ਹਮਸਫ਼ਰ ਜਿਨ੍ਹਾਂ ਦਾ ਸਾਰਾ ਝੁਕਾਵ ਸਾਹਿਤ ਵੱਲ ਹੈਗਾ ਉਹ ਗੀਤਕਾਰ ਗਾਉਂਦੇ ਵੀ ਨੇ ਤੇ ਮਿਊਜ਼ਿਕ ਤੇ ਵੀਡੀਓ ਵੀ ਕਰਦੇ ਨੇ ਤਾਂ ਮਤਲਬ ਆਲ ਇਨ ਵਨ ਪੈਕੇਜ ਨੇ ਇੰਡੀਪੈਂਡੈਂਟ ਆਲ ਇਨ ਵਨ ਬਿਲਕੁਲ ਤੁਹਾਨੂੰ ਬਕਾਇਦਾ ਕਹਿੰਦੇ ਨਹੀਂ ਹੁੰਦੇ ਹੈਗੇ ਕਿ ਸਾਰਾ ਕੁਝ ਫੁੱਲਾਂ ਵਾਂਗੂ ਇਦਾਂ ਸਜਾ ਕੇ ਮਿਲਿਆ ਤੁਹਾਡੀ ਥਾਲੀ ਦੇ ਵਿੱਚ ਇੱਕ ਤੇ ਤੁਸੀਂ ਆਪ ਇੰਨੇ ਟੈਲੈਂਟਡ ਹੋ ਤੇ ਨਾਲ ਜਿਹੜਾ ਤੁਹਾਡਾ ਪਾਰਟਨਰ ਮਿਲਿਆ ਉਹ ਵੀ ਓਨੇ ਹੀ ਟੈਲੈਂਟਡ ਹੈਗੇ ਨੇ ਤੇ ਤੁਹਾਡੇ ਖਾਬਾਂ ਨੂੰ ਉਹ ਖੰਭ ਲਾ ਰਹੇ ਨੇ ਇਸ ਵੇਲੇ ਦੇ ਨਾਲ ਬਿਲਕੁਲ ਬਹੁਤ ਬਹੁਤ ਵਧੀਆ ਲੱਗਾ ਤੇ ਸੁਮੀਤ ਜੀ ਨਾਲ ਨਾਲ ਇਹ ਦੱਸੋ ਕਿ ਇਹ ਜਿਹੜਾ ਲਿਖਣ ਦਾ ਸ਼ੌਂਕ ਸੀਗਾ ਇਹ ਜਿਹੜੀ ਕਵਿਤਾਵਾਂ ਇਹ ਜਿੱਦਾਂ ਬਚਪਨ ਚ ਤੁਸੀਂ ਕਹਿੰਦੇ ਵੀ ਤੁਸੀਂ ਲਿਖਦੇ ਆ ਰਹੇ ਸੀਗੇ ਤੇ ਇਹਦਾ ਲਾਈਕ ਤੁਹਾਡੇ ਹੋਰ ਵੀ ਫੈਮਿਲੀ ਦੇ ਵਿੱਚ ਕੋਈ ਹੈ ਜਿਹੜਾ ਕਿ ਯੂ ਨੋ ਵੀ ਇੱਦਾਂ ਲਿਖਦਾ ਹੋਵੇਗਾ ਜਾਂ ਲੇਖ ਜਾਂ ਰਾਈਟਰ ਹੋਣਗੇ ਜਾਂ ਕੁਛ ਹੋਰ ਬੈਕਗ੍ਰਾਉਂਡ ਦੇ ਵਿੱਚ ਹੋਣਗੇ ਲਿਖਦਾ ਤਾਂ ਕੋਈ ਨਹੀਂ ਸੀ ਨਾਲੇ ਸਾਡੇ ਮੋਹਾਲੀ ਚੰਡੀਗੜ੍ਹ ਟ੍ਰੈਂਡ ਵੀ ਇੱਦਾਂ ਹੀ ਹੁੰਦਾ ਸੀ ਕਿ ਸਭ ਹਿੰਦੀ ਬੋਲਦੇ ਸੀ ਹਾਂਜੀ ਤੇ ਮੰਮੀ ਦਾ ਪੰਜਾਬੀ ਨਾਲ ਬਹੁਤ ਪਿਆਰ ਸੀ ਸਵੇਰੇ ਸਕੂਲ ਲਈ ਵੀ ਤਿਆਰ ਕਰਨਾ ਉਹਨਾਂ ਨੇ ਸਾਨੂੰ ਗੁਰਬਾਣੀ ਦੀਆਂ ਹਨਾ ਤੁਕਾਂ ਪਾਠ ਜਾਂ ਸ਼ਬਦ ਸੁਣਾਈ ਜਾਣੇ ਪਲੱਸ ਉਹਨਾਂ ਨੇ ਗਿਆਨੀ ਪੜ੍ਹੀ ਹੋਈ ਸੀ ਪੰਜਾਬੀ ਦੀ ਤੇ ਸ਼ੇਰੋ ਸ਼ਾਇਰੀ ਸੁਣਾਈ ਜਾਣੀ ਮਤਲਬ ਪਾਈ ਜਾਣੀ ਤੇ ਉਹਨਾਂ ਨੂੰ ਸ਼ੌਂਕ ਸੀ ਕਾਫੀ ਕਵਿਤਾਵਾਂ ਦਾ ਕਾਫੀ ਹਾਂਜੀ ਉਹਨਾਂ ਨੇ ਸੁਣਾਈ ਜਾਣਾ ਤੇ ਉਹ ਚੀਜ਼ ਮਤਲਬ ਕਿ ਕਹਿ ਲਓ ਬੀਜ ਬੋਤਾ ਉਹਨਾਂ ਨੇ ਮੇਰੇ ਅੰਦਰ ਤੇ ਜਿਵੇਂ ਛੋਟੇ ਹੁੰਦੇ ਐਂ ਵੀ ਕਰਨਾ ਕਿ ਡਾਇਨਿੰਗ ਟੇਬਲ ਨੂੰ ਸਟੇਜ ਬਣਾ ਕੇ ਕਹਿ ਦੇਣਾ ਕਿ ਚਲੋ ਹੁਣ ਮੈਂ ਇੱਥੇ ਖੜ ਕੇ ਪੋਇਟਰੀ ਕਰੋ ਹਾਂਜੀ ਤੇ ਏਦਾਂ ਮਤਲਬ ਕਿ ਸਟਾਰਟ ਹੋਇਆ ਮੇਰਾ ਤੇ ਪਹਿਲਾਂ ਤਾਂ ਮੈਂ ਜਿਵੇਂ ਸ਼ਿਵ ਦੀਆਂ ਮੰਮੀ ਸੁਣਾਉਂਦੇ ਹੁੰਦੇ ਸੀ ਤਾਂ ਉਹੀ ਮੈਂ ਸੁਣਾ ਦੇਣੀ ਆ ਉਹਨਾਂ ਨੂੰ ਖੜ ਕੇ ਅੱਛਾ ਸ਼ਿਵ ਕੁਮਾਰ ਬਟਾਲਵੀ ਸਾਹਿਬ ਦੀਆਂ ਹਾਂਜੀ ਸ਼ਿਵ ਕੁਮਾਰ ਬਟਾਲਵੀ ਸਾਹਿਬ ਦੀਆਂ ਤੇ ਬਾਕੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਬਹੁਤ ਕਰਦੇ ਸੀਗੇ ਮੈਂ ਗੁਰਮਤਿ ਪ੍ਰੀਖਿਆ ਦੇ ਵਿੱਚ ਵੀ ਇੱਕ ਹੁੰਦੀ ਆ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਆਰਗੇਨਾਈਜ਼ ਉਸ ਮੈਂ ਪੰਜਾਬ ਚ ਮੈਂ ਅੱਛਾ ਹਾਂਜੀ ਤੇ ਸਕੂਲ ਦੇ ਵਿੱਚ ਵੀ ਇਹਦਾ ਸਿਲਸਿਲਾ ਚੱਲਦਾ ਰਿਹਾ ਮੇਰੇ ਸਕੂਲ ਵਿੱਚ ਮੋਹਾਲੀ ਸਕੂਲ ਹੈ ਜੀ ਸ਼ਿਵਾਲਿਕ ਪਬਲਿਕ ਸਕੂਲ ਮੈਂ ਉੱਥੋਂ ਸਕੂਲਿੰਗ ਕੀਤੀ ਹੈ ਤੇ ਉੱਥੇ ਸਾਡੇ ਇੱਕ ਟੀਚਰ ਸੀਗੇ ਦਲਜੀਤ ਮੈਮ ਮੈਂ ਉਹਨਾਂ ਦਾ ਨਾਮ ਲੈਣਾ ਚਾਹਾਂਗੀ ਤੇ ਛੇਵੀਂ ਸੱਤਵੀਂ ਕਲਾਸ ਤੋਂ ਜਿਹਨੂੰ ਕਹਿੰਦੇ ਆ 6-7 ਕਲਾਸ ਤੋਂ ਹੀ ਉਹਨਾਂ ਨੇ ਮੈਨੂੰ ਕੋਈ ਵੀ ਪੋਇਟਰੀ ਰੈਸੀਟੇਸ਼ਨ ਦਾ ਕੰਪੀਟੀਸ਼ਨ ਹੋਣਾ ਹੈ ਨਾ ਟ੍ਰਾਈ ਸਿਟੀ ਦੇ ਵਿੱਚ ਜਿਵੇਂ ਮੋਹਾਲੀ ਨੂੰ ਉੱਥੇ ਹੈ ਨਾ ਕਹਿੰਦੇ ਟ੍ਰਾਈ ਸਿਟੀ ਕਹਿੰਦੇ ਆ ਤੇ ਉੱਥੇ ਕੋਈ ਵੀ ਕੰਪੀਟੀਸ਼ਨ ਹੋਣਾ ਤੇ ਉਹਨਾਂ ਨੇ ਮੇਰਾ ਨਾਮ ਅੱਗੇ ਕਰ ਦੇਣਾ ਤੇ ਉਹਨਾਂ ਨੂੰ ਕਹਿ ਫੇਥ ਸੀਗਾ ਤੇ ਪੋਇਟਰੀ ਰੈਸੀਟੇਸ਼ਨ ਮਤਲਬ ਕਰਨੀ ਪ੍ਰੋਪਰ ਕਿ ਕਿਵੇਂ ਬੋਲਣਾ ਉਹਨਾਂ ਨੇ ਸਿਖਾਇਆ ਮੈਨੂੰ ਤੇ ਉਹਨਾਂ ਨੇ ਮੇਰੇ ਤੋਂ ਬਿਨਾਂ ਪੁੱਛੇ ਵੀ ਮੇਰਾ ਨਾਮ ਕਰ ਦੇਣਾ ਅੱਗੇ ਕਿ ਹਾਂ ਆਏਗੀ ਤੇ ਏਦਾਂ ਮੇਰਾ ਸਫ਼ਰ ਸ਼ੁਰੂ ਹੋਇਆ ਤੇ ਉਦੋਂ ਪੋਇਟਰੀ ਰੈਸੀਟੇਸ਼ਨ ਮੈਂ ਕਰਦੀ ਰਹਿੰਦੀ ਸੀ ਏਦਾਂ ਹੀ 10th ਦੇ ਵਿੱਚ ਮੇਰੇ CBSE ਦੇ ਵਿੱਚ ਕਹਿ ਲਓ ਪੂਰੇ ਇੰਡੀਆ ਚੋਂ ਪੰਜਾਬੀ ਦੇ ਵਿੱਚ ਹਾਈਐਸਟ ਮਾਰਕਸ ਆਏ ਸੀਗੇ ਵਾਹ ਹਾਂਜੀ ਅੰਦਾਜ਼ਾ ਹੋ ਗਿਆ ਸੀਗਾ ਕਿ ਤੁਸੀਂ ਆਸਟ੍ਰੇਲੀਆ ਤੋਂ ਹੈਗੇ ਹੋ ਕਿਉਂਕਿ ਉਹ ਵੀਡੀਓ ਦੇ ਵਿੱਚ ਦਿਖਾਇਆ ਜਾਂਦਾ ਕਿ ਤੁਸੀਂ ਜਦੋਂ ਪੋਸਟ ਕਰਨ ਜਾਂਦੇ ਹੋ ਚਿੱਠੀ ਤੇ ਉਹ ਆਸਟ੍ਰੇਲੀਆ ਪੋਸਟ ਉੱਥੇ ਲਿਖਿਆ ਆਉਂਦਾ ਪਰ ਮੈਂ ਇਹ ਸੋਚਦੀ ਸੀਗੀ ਕਿ ਮੈਂ ਕਿਹਾ ਵੀ ਇਹ ਕੁੜੀ ਇਹਨੇ ਨਾ ਪੰਜਾਬੀ ਤੇ ਇੰਨੀ ਸੋਹਣੀ ਪਕੜ ਹੈ ਇੰਨੇ ਸੋਹਣੇ
लफ्ज यूज कर दिया है इन्ने लाइक ओदी प्रोनाउंसिएशन भी बहुत मायने रख दिया है ते मैं अपने मन दे विच सोचदी सी मैं क्या भी पक्का इहदा पंजाबी दे विच डूंगा बैकग्राउंड रहा होना है कि जेड़ा कि यू नो इहदी पकड़ इन्नी स्ट्रोंग हैगी है पंजाबी दे उते। हाँ जी वो माहौल कह लो घरों भी मिले स्कूल च भी मिले ते एक कहंदे आ ना कि नैचुरल भी थोड़े अंदर ही रब वालों भी हुंदा हाँ जी वो हाँ जी चीज़ हाँ जी हाँ मेरे जी अंदर सी कि मैं सारा दिन मैनू वेट हुंदी सी कि कद स्कूल च पंजाबी दा पीरियड आवे ते मैं पहली पहले ही सारियां बुक्स पढ़ दिंदी हुंदी सी पंजाबी दी। पढ़ दिंदे हुंदे सीगे हाँ बिल्कुल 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 असार ते सारी ते बुक्स पोएट्रीज एंड स्टोरीज जेडियां भी हुंदियां सी बुक्स वो हाँ मैं जी बुक्स ਪੜ੍ਹੀਆਂ ਮੈਂ 2-3 ਦਿਨਾਂ 'ਚ ਹੀ ਸਾਰੀ ਕਿਤਾਬ ਪੜ੍ਹ ਦਿੰਦੀ ਹੁੰਦੀ ਸੀ। ਓ ਵਾ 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 ਇਹ ਤੇ ਯੂ ਨੋ ਜਿੱਦਾਂ ਤੁਸੀਂ ਹੁਣੇ ਗੱਲ ਕੀਤੀ ਕਿ ਪਰਮਾਤਮਾ ਵੱਲੋਂ ਬਖਸ਼ ਬਖਸ਼ ਸੀਗੀ ਤੁਹਾਨੂੰ ਇਹ ਤੇ ਬਿਲਕੁਲ ਇਹ ਜਿਹੜਾ ਪਰਮਾਤਮਾ ਨੇ ਤੁਹਾਨੂੰ ਜਿਹੜਾ ਗੁਣ ਬਖਸ਼ਿਆ ਸੀਗਾ ਤੁਹਾਡੇ ਟੀਚਰਸ ਨੇ ਤੇ ਤੁਹਾਡੇ ਮਾਮ ਨੇ ਇਹ ਇੰਨੇ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੇ ਇਹ ਇਸ ਬੀਜ ਨੂੰ ਪਾਣੀ ਦਿੱਤਾ ਖਾਦ ਪਾਈ ਤੇ ਨਾਲ ਨਾਲ ਤੁਹਾਡੇ ਯੋਗਦਾਨ ਦੇ ਨਾਲ ਵੀ ਇਹ ਇੰਨਾ ਸੋਹਣਾ ਬੀਜ ਜਿਹੜਾ ਹੁਣ ਫੁੱਲ ਬਣ ਕੇ ਜਿਹੜਾ ਖਿੜਿਆ ਹੈ ਸਾਡੀ ਖਿੜੀ ਦੁਪਹਿਰ ਦੇ ਵਿੱਚ ਵੀ ਤੇ ਬਹੁਤ ਹੀ ਵਧੀਆ ਜਿਹੜਾ ਕਿ ਤੁਹਾਡਾ ਯੂ ਨੋ ਲੱਗਾ ਤੁਹਾਡੇ ਨਾਲ ਯੂ ਨੋ ਪਤਾ ਲੱਗਦਾ ਹੈ ਕਿ ਹਾਂ ਵੀ ਇਹ ਰੂਹਾਨੀਅਤ ਦੇ ਨਾਲ ਇਹ ਚੀਜ਼ ਰਿਲੇਟ ਕਰਦੀ ਹੈ ਨਾ ਕਿ ਇਹ ਜਿਵੇਂ ਕਿ ਯੂ ਨੋ ਵੀ ਅੱਜ ਕੱਲ ਰਾਈਟਰਸ ਜਿਹੜੇ ਨੇ ਉਹ ਮਾੜਾ ਮੋਟਾ ਕੁਛ ਇੱਕ ਤੁੱਕ ਨੂੰ ਲੈ ਕੇ ਲਿਖਦੇ ਨੇ ਪਰ ਤੁਹਾਡੀਆਂ ਜਿੰਨੀਆਂ ਵੀ ਲਾਈਨਸ ਹੁੰਦੀਆਂ ਨੇ ਉਹ ਹਮੇਸ਼ਾ ਇੱਕ ਦੂਸਰੇ ਦੇ ਨਾਲ ਰਿਲੇਟ ਕਰਦੀਆਂ ਨੇ ਤੇ ਦਿਲ ਨੂੰ ਛੂਹਦੀਆਂ ਨੇ ਤੇ ਇਹਦੇ ਨਾਲ ਹੀ ਹੁਣ ਟਾਈਮ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ ਤੇ ਆਪਾਂ ਸੁਮੀਤ ਦੇ ਨਾਲ ਇਦਾਂ ਹੀ ਗੱਲਾਂ ਕਰਦੇ ਰਹਿਣਾ ਹੈ ਤੇ ਉਹਨਾਂ ਨੂੰ ਕਿਤੇ ਨਹੀਂ ਜਾਣ ਦੇਣਾ ਤੇ ਆਪਾਂ ਉਹਨਾਂ ਕੋਲੋਂ ਉਹਨਾਂ ਦੀਆਂ ਰਚਨਾਵਾਂ ਵੀ ਸੁਣਨੀਆਂ ਨੇ ਤੇ ਉਹ ਆਪਾਂ ਸੁਣਾਂਗੇ ਬ੍ਰੇਕ ਤੋਂ ਬਾਅਦ ਸੋ ਖਿੜੀ ਦੁਪਹਿਰ ਦੇ ਵਿੱਚ ਵੇਲਾ ਹੋ ਗਿਆ ਕਿ ਨਿੱਕੀ ਜੀ ਬ੍ਰੇਕ ਦਾ ਮਿਲਦੇ ਆਂ ਬ੍ਰੇਕ ਦੇ ਉਸ ਪਾਰ ਹਾਂਜੀ ਬ੍ਰੇਕ ਤੋਂ ਬਾਅਦ ਤੁਹਾਡਾ ਨਿੱਘਾ ਸਵਾਗਤ ਹੈ ਤੇ ਗੱਲਾਂ ਚੱਲ ਰਹੀਆਂ ਸੀ ਅੱਜ ਖਿੜੀ ਦੁਪਹਿਰ ਦੇ ਵਿੱਚ ਸੁਮੀਤ ਦੇ ਨਾਲ ਜੋ ਕਿ ਨੇ ਆਸਟ੍ਰੇਲੀਆ ਤੋਂ ਤੇ ਬਹੁਤ ਹੀ ਜ਼ਿਆਦਾ ਉਹ ਆਪਣੇ ਪੰਜਾਬੀ ਸਾਹਿਤ ਨੂੰ ਪਿਆਰ ਕਰਨ ਵਾਲੇ ਨੇ ਤੇ ਉਹਨਾਂ ਦਾ ਰੁਝਾਨ ਕਵਿਤਾਵਾਂ ਵੱਲ ਰਿਹਾ ਹੈ ਸ਼ੁਰੂ ਤੋਂ ਜਿਵੇਂ ਕਿ ਉਹਨਾਂ ਨਾਲ ਸਾਡੀ ਗੱਲ ਹੋ ਰਹੀ ਸੀਗੀ ਕਿ ਉਹਨਾਂ ਦੇ ਪੇਰੈਂਟਸ ਉਹਦੀ ਮੰਮਾ ਨੇ ਤੇ ਉਹਨਾਂ ਦੀ ਟੀਚਰ ਨੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਉਤਸ਼ਾਹ ਦਿੱਤਾ ਇਸ ਫੀਲਡ ਦੇ ਵਿੱਚ ਜਾਣ ਵਾਸਤੇ ਤੇ ਉਹਨਾਂ ਦੇ ਜਿਹੜਾ ਟੈਲੈਂਟ ਸੀਗਾ ਉਹਨਾਂ ਦਾ ਜਿਹੜਾ ਹੁਨਰ ਸੀ ਉਹਨੂੰ ਹੋਰ ਨਿਖਾਰਿਆ ਸੋ ਗੱਲਾਂ ਕਰ ਰਹੇ ਹਾਂ ਆਪਾਂ ਸੁਮੀਤ ਨਾਲ ਹਾਂਜੀ ਸੁਮੀਤ ਤੇ ਹੁਣ ਆਪਾਂ ਬ੍ਰੇਕ ਤੋਂ ਬਾਅਦ ਗੱਲ ਮੈਂ ਤੁਹਾਡੀ ਇੱਕ ਜਿਹੜੀ ਰਚਨਾ ਤੁਸੀਂ ਕੀਤੀ ਸੀਗੀ ਕੌਰ ਇਨ ਟਿਨ ਸੋ ਕੁਆਰੰਟੀਨ ਦੇ ਪੀਰੀਅਡ ਦੇ ਵਿੱਚ ਕੌਰ ਇਨ ਟਿਨ ਬਾਰੇ ਜਿਹੜੀ ਤੁਸੀਂ ਗੱਲ ਕੀਤੀ ਹੈ ਮੈਂ ਚਾਹੁੰਦੀ ਹਾਂ ਕਿ ਤੁਸੀਂ ਉਹਦੇ ਬਾਰੇ ਪਹਿਲਾਂ ਤਾਂ ਤੁਸੀਂ ਦੱਸੋ ਵੀ ਇਸ ਰਚਨਾ ਨੂੰ ਕਿਵੇਂ ਤੁਸੀਂ ਲਿਖਿਆ ਤੇ ਨਾਲ ਦੇ ਨਾਲ ਤੁਸੀਂ ਇਹ ਸਾਨੂੰ ਸਾਡੇ ਸਰੋਤਿਆਂ ਨੂੰ ਸੁਣਾ ਵੀ ਦਵੋ ਇਹ ਕਿ ਇਹ ਜਿਹੜੀ ਰਚਨਾ ਹੈਗੀ ਹੈ ਇਹ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਰਿਲੇਟ ਕਰੇਗੀ ਆਪਾਂ ਇਸ ਤੋਂ ਬਾਅਦ ਇਹਦੇ ਬਾਰੇ ਗੱਲ ਕਰਾਂਗੇ ਪਹਿਲਾਂ ਤੁਸੀਂ ਕੁਆਰੰਟਾਈਨ ਬਾਰੇ ਦੱਸੋ ਹਾਂਜੀ ਇਹ ਐਕਚੁਅਲੀ ਲੋਕਡਾਊਨ ਦੇ ਵਿੱਚ ਮੈਂ ਆਪਣੀ ਇੱਕ ਕਵਿਤਾ ਪੂਰੀ ਕਰ ਰਹੀ ਸੀ ਉਹ ਪੋਇਟਰੀ ਇਦਾਂ ਸੀ ਕਿ ਇਹ ਚੁੱਪ ਹੀ ਚੰਗੀ ਸੀ ਇਹ ਬੋਲਣ ਕਿਵੇਂ ਲੱਗ ਗਈ ਇਹ ਘਰ ਵਿੱਚ ਬੰਦ ਹੀ ਚੰਗੀ ਸੀ ਇਹ ਬੂਹੇ ਬਾਰੀਆਂ ਖੋਲਣ ਕਿਵੇਂ ਲੱਗ ਗਈ ਇਹ ਕਵਿਤਾ ਮੈਂ ਪੂਰੀ ਕਰਨ ਬਾਰੇ ਸੋਚ ਰਹੀ ਸੀ ਤੇ ਮੈਂ ਬੈਠੀ ਮੈਂ ਕਿਹਾ ਕੁਆਰੰਟਾਈਨ ਲੱਗ ਗਿਆ ਮੇਰੇ ਦਿਮਾਗ 'ਚ ਵਰਡ ਚੱਲੀ ਜਾ ਰਿਹਾ ਸੀ ਹਨਾ ਕਿ ਅੱਜ ਸੀ ਉਸ ਟਾਈਮ ਬਿਲਕੁਲ ਤੇ ਉਦੋਂ ਫਿਰ ਜਦੋਂ ਕੁਆਰੰਟਾਈਨ ਸਾਰਾ ਨਿਊਜ਼ 'ਚ ਆਪਾਂ ਸੁਣਦੇ ਸੀ ਹਰ ਜਗ੍ਹਾ ਸੁਣਦੇ ਸੀ ਤਾਂ ਮੇਰੇ ਦਿਮਾਗ 'ਚ ਵੱਜਿਆ ਮੈਂ ਕਿਹਾ ਕੁਆਰੰਟਾਈਨ ਮੈਂ ਕਿਹਾ ਲੋਕੀ ਹੁਣ ਫੀਲ ਕਰ ਰਹੇ ਆ ਕਿ ਕੌਰ ਇਹਨਾਂ ਕੇਜ ਕਿ ਔਰਤਾਂ ਲਈ ਸਾਡੇ ਪੰਜਾਬ ਵਿੱਚ ਤਾਂ ਸਦੀਆਂ ਤੋਂ ਹੀ ਕੁਆਰੰਟਾਈਨ ਲੱਗਿਆ ਲੱਗਿਆ ਲੱਗ ਹੋਇਆ ਕਹਿੰਦੇ ਆ ਕਿ ਅਸੀਂ ਬਹੁਤ ਐਡਵਾਂਸ ਹੋ ਗਏ ਹਾਂ ਬਿਲਕੁਲ ਤੇ ਬਹੁਤ ਕੁਛ ਅਚੀਵ ਕਰ ਲਿਆ ਪਰ ਕਿਤੇ ਕਿਤੇ ਉਹ ਜੋ ਚੀਜ਼ਾਂ ਨੇ ਕਿ ਇੱਕ ਸਬਮਿਸਿਵ ਟ੍ਰੈਡੀਸ਼ਨ ਆ ਜੋ ਮਰਜ਼ੀ ਅਸੀਂ ਪੜ੍ਹ ਲਈਏ ਜੋ ਬਿਲਕੁਲ ਮਰਜ਼ੀ ਉਹ ਪਾਸ ਆਨ ਹੋਈ ਜਾ ਰਿਹਾ ਨੈਕਸਟ ਜਨਰੇਸ਼ਨ ਹਨਾ ਕਿ ਹਾਂਜੀ ਆਪਾਂ ਦੇਖਦੇ ਆਉਂਦੇ ਹਾਂ ਕਿ ਜਿਵੇਂ ਸਾਡੇ ਘਰ 'ਚ ਮਾਹੌਲ ਹੁੰਦਾ ਆ ਕਿਵੇਂ ਸਾਡੇ ਜਿਵੇਂ ਪੇਰੈਂਟਸ ਹੁੰਦੇ ਆ ਸਾਡੇ ਕਹਿ ਲਓ ਮਦਰਸ ਨੇ ਅੱਗ ਪਿੱਛੇ ਉਹਨਾਂ ਦੀ ਦਾਦੀਆਂ ਨਾਨੀਆਂ ਸੀ ਜੋ ਵੀ ਸਾਰੇ ਸੀ ਕਿ ਉਹ ਜੀ ਹੀ ਅੱਗੇ ਪਾਸ ਆਨ ਕਰੀ ਜਾਂਦੇ ਨੇ ਉਹ ਕਰਦੇ ਇੱਦਾਂ ਡੈਲੀਬਰੇਟਲੀ ਕੁਛ ਨਹੀਂ ਪਾਸ ਆਨ ਕਰਦੇ ਉਹਨਾਂ ਦਾ ਜਿਹੜਾ ਸਬਮਿਸਿਵ ਨੇਚਰ ਆ ਉਹਨਾਂ ਦੇ ਵਿੱਚ ਨੈਚੁਰਲੀ ਇਨਗ੍ਰੇਵਡ ਆ ਇਨਗ੍ਰੇਵਡ ਆ ਹਾਂਜੀ ਉਹ ਕੋਈ ਮਤਲਬ ਕਿ ਉਹਦੇ ਲਈ ਕੁਛ ਸਪੈਸ਼ਲ ਐਫਰਟ ਨਹੀਂ ਕਰਨਾ ਪੈਂਦਾ ਮਤਲਬ ਉਹ ਜੀ ਸਾਡਾ ਕਲਚਰਲ ਨੋਰਮ ਬਣ ਗਿਆ ਹੈ ਉਹ ਪੁਸ਼ਤਾਂ ਤੋਂ ਇੱਦਾਂ ਹੀ ਚੱਲਿਆ ਆ ਰਿਹਾ ਕਿ ਸਾਨੂੰ ਇੱਦਾਂ ਹੀ ਪਰੋਸਿਆ ਗਿਆ ਆ ਬਿਲਕੁਲ
हाँ जी कविता लिखी सी कि क्वारंटाइन ते कॉर हाँ जी कौर इन अ केज इन अ केज, बिल्कुल बिल्कुल ते वो इस तरह सी के लोकी तो हुण कैद होए ने घरां विच हजे थोड़ा चिर ही होया जिंदरे लगे ने दरां विच अज हर किसी नू औखा लग रहा पिंजरे च बहना इक्को ही जगह सुंगड़ के रहना पर उन्हां दा की जिन्हां दे हिस्से सदियां तो ही क्वारंटीन आया है एक दायरे विच रह के जिन्हां ने अपना सारा ही जन्म हंडाया है साडियां दादियां नानियां बैठियां रहियां सारी उम्र ही चुल्हिया मूहरे ते उन्हां दे वर्गी वध उम्र दी औरत ही बैठी उन्हां नू घूरे धुप्पे कम च चूर होइयां नू बुखार चढ़ जाना धुएं च फूका मार मार सुकी खंघ लग जाना करोना तां मुढ़ तो ही मेरे कल्चर दियां जड़ां च वसदा है ते बदकिस्मती नाल औरत नू ही लगदा है ये बीमारी नानी ने मां नू मां ने मैनू ते मैं अपनी धी नू लाई पता नहीं कद लभेगी इस दी दवाई भावें मास्क होवे भावें घुंड कम तां इक्को जिहा ही करदा है एक शकलां ते इक अकलां ते पौंदा परदा है करोना तां मुढ़ तो ही मेरे कल्चर दियां जड़ां च वसदा है ते बदकिस्मती नाल औरत नू ही लगदा है जो चूड़ियां ते झांजरां सी गुलामी दी निशानी वो अज बन गईयां ने विरासती शिंगार दी कहानी घर दी गल घर रखण दी सिक्ख्या ने अज कईयां दी जिंदगी लै डुबी आ इत्थे रस्मां रिवाजां दा दर्द भरिया बैराग वजदा है करोना तां मुढ़ तो ही मेरे कल्चर दियां जड़ां च वसदा है ते बदकिस्मती नाल औरत नू ही लगदा है सच ओ है जो मैं इकली हुन्नी हाँ मैं की हुन्नी हाँ मैं की सोच रही अपना वजूद खोज रही हर वक्त होरां लई जीना ते सबर दा घुट पीना जमाने तो सुनदी आई हाँ ये हिदायतां ये रिवायतां कि हर शै नू खुश रखी कोई कुछ भी कहे चुप करके मन विच दबी दबी सदर ना मुड़ के कदे खिड़दी है ते इस जिंदगी भी सब नू एक वार ही मिलती है इस जिंदगी मेरी है मेरे बारे रहेगी ना ही सड़ेगी किसी तो ते ना ही कुछ सहेगी वगेगी समुंदरा वांग सड़दी है ता सड़ जावे मेरी शर्म ते संग बेकैद होन दा हक इथे सब दा है बेकैद होन दा हक इथे सब दा है आजाद ख्याल नू कदों कोई रोग लगदा है आजाद ख्याल नू कदों कोई रोग लगदा है वाह बहुत ही डूंगियां गल्लां ने कि जिमें जिमें तुसीं इनू प्रोग्रेस कीता ना बिल्कुल इदां लगदा सीगा कि जिमें कि मैं अपने बचपन दी तस्वीर देख रही सी कि जो मैं अपने टाइम दे विच विजुअलाइज कीता मेरी दादी तो मेरी मम्मा नू या मेरे भूआ जी हुणां नू या फैमिली दे जिहड़ियां भी औरतां दा मैं जिन्हां दा भी नाम लवां सो उस जनरेशन नू जे मैं देखां ते जिवें कि सानू भी उहनां ने पालिया सी परवरिश दित्ती सी हालांकि मेरे फैमिली दे विच जिहड़े मेरे पेरेंट्स सी पढ़े लिखे सीगे उहनां ने फिर भी किते ना किते दादी नानी वल्लों कोई ना कोई इह चीज़ आ जांदी है कि कुड़ी है इहनू इहदा हथ खिच के रखदे ने उह कि हाँ भी कुड़ी है भी इहनू नहीं भी इदां नहीं करन देना हैगा इहनू सेम इक्वालिटी दे विच नहीं रहण देना हैगा भी जिद्दां भी भी अपने मुंडियां दे नाल उह अपनी इक्वालिटी रखदे ने पर ए एक एक लाइन रिलेट कीती है ते तुसी इहनू जिहड़ा कोरोना दे नाल जोड़िया है क्वारंटीन दे नाल जोड़िया है बिल्कुल सही गल इह कही है कि असी जिहड़ियां औरतां ने साडी देश दियां वो औरतां शुरू तो ही इह चीज़ फील करदियां आईयां ने सो बहुत ही खूबसूरत इह रचना जिहड़ी इह तुसी लिखी है ये सुमित शुरू कदों कीती सीगी ते इह खत्म ते हुण तुसी क्वारंटीन दे विच कीती है पर इह शुरू लिखिया कदों सीगा इह जे ये कविता मैं कोई होर स्टार्ट की सी वो मेरी हजे अधूरी रह गई है बिच ही जी मैं ओके थोड़ी हाँ चुप ही किमें सी जी वो पोएट्री मैं थोड़े इंग्लिश ते पंजाबी वर्ड्स कट्ठे ही यूज करके भी मैं थोड़ा ट्राई करती हूँ कि जिमें अज की जनरेशन हैगी है थोड़ा रिलेट कर सके वो मैं इदा पोएट्री सी कि मेल हाँ पेट्रार्की च की मुल है तेरा कहंदे तेनू लहू मांस दी गुड्डी वो हाँ तेरी पई है वो हजे मेरी फिनिश नहीं हुई तो ओ ये निकल फिनिश
ਇਹ ਉਹਦੇ ਵਿੱਚੋਂ ਨਿਕਲ ਆਈ ਹੈ ਨਾ ਤੇ ਜਿਵੇਂ ਕਹਿੰਦੇ ਨੇ ਕਿ ਜਿਹੜਾ ਰਾਈਟਰ ਹੁੰਦਾ ਜਿਹੜਾ ਲੇਖਕ ਹੁੰਦਾ ਉਹ ਆਪਣੀ ਸੋਚ ਨੂੰ ਖੰਭ ਲਾਉਂਦਾ ਤੇ ਆਪਣੇ ਜੋ ਆਲੇ ਦੁਆਲੇ ਉਹ ਚੀਜ਼ਾਂ ਉਹ ਦੇਖਦਾ ਫੀਲ ਕਰਦਾ ਮਹਿਸੂਸ ਕਰਦਾ ਉਹ ਚੀਜ਼ਾਂ ਉਹ ਆਪਣੇ ਕਲਮ ਦੇ ਰਾਹੀਂ ਉਹ ਲਿਖਦੇ ਨੇ ਤੇ ਉਹ ਸਾਹਮਣੇ ਲੈ ਕੇ ਆਉਂਦੇ ਨੇ ਬਿਲਕੁਲ ਇਸੇ ਤਰੀਕੇ ਦੇ ਨਾਲ ਵੀ ਤੁਸੀਂ ਜੋ ਤੁਸੀਂ ਮੈਨੂੰ ਤੇ ਲੱਗਦਾ ਕਿ ਜਿੰਨੀਆਂ ਵੀ ਤੁਸੀਂ ਆਪਣੀਆਂ ਕਵਿਤਾਵਾਂ ਲਿਖੀਆਂ ਨੇ ਉਹਨਾਂ ਦੇ ਰਚਨਾਵਾਂ ਦੇ ਵਿੱਚ ਸਾਰਾ ਕੁਛ ਹਰ ਇੱਕ ਜਾਣੇ ਦੀ ਫੀਲਿੰਗ ਉਹ ਆ ਜਾਂਦੀ ਹੈ ਕਿਉਂਕਿ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਚਾਹੇ ਆਪਾਂ ਦੇਖੀਏ ਹੁਣ ਆਪਾਂ ਇੱਥੇ ਬਾਹਰ ਵੀ ਆ ਗਏ ਹਾਂ ਇੱਥੇ ਵੀ ਜਿਵੇਂ ਗਲਾਸ ਸੀਲਿੰਗ ਕਾਫੀ ਚੱਲਦੀ ਹੈ ਔਰਤਾਂ ਦੇ ਖਿਲਾਫ ਯੂ ਨੋ ਕਿਸੇ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਹੋ ਜਾਵੇ ਜਾਂ ਕਿਤੇ ਹੋ ਜਾਵੇ ਓਬਵੀਅਸਲੀ ਜਦੋਂ ਪ੍ਰਮੋਸ਼ਨ ਦਾ ਟਾਈਮ ਆਉਂਦਾ ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਵਿਤਕਰਾ ਕਿਤੇ ਨਾ ਕਿਤੇ ਉਹਨਾਂ ਨੂੰ ਝੇਲਣਾ ਪੈਂਦਾ ਹੀ ਹੈ ਇਹ ਸ਼ਾਇਦ ਜਨਰੇਸ਼ਨ ਯੂ ਨੋ ਵੁਮੈਨ ਜਨਰੇਸ਼ਨ ਨੂੰ ਇਹ ਲਿਖਿਆ ਕਰਮਾਂ ਦੇ ਵਿੱਚ ਮੇਰੇ ਹਿਸਾਬ ਨਾਲ ਉਹਨਾਂ ਨੇ ਲਿਖਤ ਬਟ ਜਿਸ ਹਿਸਾਬ ਦੇ ਨਾਲ ਅੱਜ ਕੱਲ ਦੀਆਂ ਔਰਤਾਂ ਸਾਹਮਣੇ ਆ ਰਹੀਆਂ ਨੇ ਤੇ ਉਹ ਆਪਣੇ ਟੈਲੈਂਟ ਨੂੰ ਬਾਹਰ ਦਿਖਾ ਰਹੀਆਂ ਨੇ ਨਿਕਲ ਕੇ ਜਿਵੇਂ ਕਿ ਤੁਸੀਂ ਹੋ ਸੁਮੀਤ ਯੂ ਆਰ ਅ ਗ੍ਰੇਟ ਇੰਸਪੀਰੇਸ਼ਨ ਟੂ ਆਲ ਦ ਯੰਗ ਵੁਮੈਨ ਆਈ ਵੁੱਡ ਸੇ ਤੇ ਨਾਲ ਹੀ ਨਾਲ ਪੰਜਾਬੀ ਸਾਹਿਤ ਨੂੰ ਪਿਆਰ ਕਰਨ ਵਾਲਿਆਂ ਦੇ ਲਈ ਵੀ ਬਹੁਤ ਵੱਡੀ ਇੰਸਪੀਰੇਸ਼ਨ ਹੋ ਸੋ ਆਪਾਂ ਸੁਮੀਤ ਇੱਦਾਂ ਹੀ ਗੱਲਾਂ ਕਰੀ ਜਾਣੀਆਂ ਨੇ ਤੇ ਟਾਈਮ ਹੋ ਗਿਆ ਇੱਕ ਬ੍ਰੇਕ ਦਾ ਤੇ ਦਰਸ਼ਕੋ ਤੁਸੀਂ ਕਿਤੇ ਨਾ ਜਾਇਓ ਖਿੜਦ ਪੈਰ ਦੇਖਦੇ ਰਹੋ ਆਪਾਂ ਸੁਮੀਤ ਨਾਲ ਗੱਲਾਂ ਕਰਨੀਆਂ ਨੇ ਇੱਦਾਂ ਹੀ ਤੇ ਮਿਲਦੇ ਇੱਕ ਬ੍ਰੇਕ ਤੋਂ ਬਾਅਦ ਹਾਂਜੀ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਤੇ ਗੱਲਾਂ ਚੱਲ ਰਹੀਆਂ ਸੀ ਖਿੜੀ ਦੁਪਹਿਰ ਦੇ ਵਿੱਚ ਸੁਮੀਤ ਕੌਰ ਦੇ ਨਾਲ ਜਿਨ੍ਹਾਂ ਨੇ ਕਿ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਯੋਗਦਾਨ ਪਾਇਆ ਹੈ ਤੇ ਉਹਨਾਂ ਨੇ ਕਾਫੀ ਆਪਣੀ ਜਨਰੇਸ਼ਨ ਨੂੰ ਜਿਹੜੀ ਸਾਡੀ ਅੱਜ ਦੀ ਜਨਰੇਸ਼ਨ ਹੈ ਉਹਨਾਂ ਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਦਿੱਤੀ ਹੈ ਇਸ ਵੇਲੇ ਦੇ ਨਾਲ ਤੇ ਆਪਾਂ ਗੱਲ ਕਰ ਰਹੇ ਹਾਂ ਸੁਮੀਤ ਨਾਲ ਤੇ ਸੁਮੀਤ ਆਪਾਂ ਵੁਮੈਨ ਬ੍ਰੇਕ ਤੇ ਜਾਣ ਤੋਂ ਪਹਿਲਾਂ ਵੁਮੈਨ ਇੰਪਾਵਰਮੈਂਟ ਬਾਰੇ ਗੱਲਾਂ ਕਰ ਰਹੇ ਸੀਗੇ ਸੋ ਉਹਦੇ ਬਾਰੇ ਵੀ ਤੁਸੀਂ ਇੱਕ ਰਚਨਾ ਲਿਖੀ ਸੀਗੀ ਜਿਹਦਾ ਟਾਈਟਲ ਹੈਗਾ ਸੀ ਸੋਲ ਅਗਰੀਮੈਂਟ ਰਾਈਟ ਤੇ ਤੁਸੀਂ ਕੁਛ ਉਹਦੇ ਬਾਰੇ ਸਾਨੂੰ ਦੱਸੋ ਤੇ ਨਾਲ ਸਾਡੇ ਸਰੋਤਿਆਂ ਨੂੰ ਉਹਨਾਂ ਦੀਆਂ ਵੀ ਕੁਛ ਸਧਰਾਂ ਸੁਣਾਓ ਹਾਂਜੀ ਇਹ ਸੋਲ ਅਗਰੀਮੈਂਟ ਸੀ ਕਿ ਹੈ ਨਾ ਕਹਿੰਦੇ ਆਪਾਂ ਪੰਜਾਬੀ ਚ ਰੂਹਾਂ ਦੇ ਹਾਣੀ ਰਿਲੇਸ਼ਨਸ਼ਿਪਸ ਦੇਖ ਰਹੇ ਹਾਂ ਤੇ ਉਸ ਚੀਜ਼ ਤੇ ਕਵਿਤਾ ਸੀ ਕਿ ਰੂਹਾਂ ਦਾ ਰੂਹਾਂ ਨਾਲ ਕਿੰਨਾ ਕੁ ਮੇਲ ਹੈ ਕਿ ਸੱਚੀ ਉਹ ਮੇਲ ਹੈ ਕਿ ਅਸੀਂ ਓਪਰੀ ਬਨਾਵਟੀ ਜ਼ਿੰਦਗੀ ਜੀ ਰਹੇ ਹਾਂ ਰਿਲੇਸ਼ਨਸ਼ਿਪਸ ਤੇ ਉਹਦੇ ਤੇ ਕਵਿਤਾ ਸੀਗੀ ਕਿ ਮੇਰਾ ਸਿਆਲ ਜੇ ਤੈਨੂੰ ਸਰਦ ਲੱਗੇ ਨਹੀਂ ਹੱਕਦਾਰ ਤੂੰ ਮੇਰੀ ਬਹਾਰ ਦਾ ਏ ਤੂੰ ਚਾਹੁੰਦਾ ਹੈ ਮੇਰਾ ਮੁੱਲ ਪਾਉਣਾ ਤੇਰੇ ਚ ਇੱਕ ਗੁਣ ਵੀ ਨਹੀਂ ਖਰੀਦਦਾਰ ਦਾ ਏ ਸੂਰਜ ਹੈ ਤੇਰੀਆਂ ਅੱਖਾਂ ਸਾਹਮਣੇ ਉਹਦੀ ਤਪਸ਼ ਨਾ ਤੂੰ ਸਹਾਰ ਦਾ ਏ ਚੰਨ ਨਬਜ਼ ਬਣ ਮੇਰੇ ਖੂਨ ਚ ਰਚਿਆ ਪਰ ਤੂੰ ਚਿਹਰੇ ਚੋਂ ਚੰਨ ਭਾਲਦਾ ਏ ਜੋ ਦਿਲ ਤੇਰੇ ਅੰਦਰ ਧੜਕ ਰਿਹਾ ਜੋ ਦਿਲ ਤੇਰੇ ਅੰਦਰ ਧੜਕ ਰਿਹਾ ਮੇਰੀ ਰੂਹ ਨੂੰ ਨਹੀਂ ਪਛਾਣਦਾ ਏ ਤੇ ਤੂੰ ਕਹਿੰਦਾ ਤੂੰ ਮੈਨੂੰ ਜਾਣਦਾ ਏ ਨਾ ਦਿਲ ਦੀ ਕਦੇ ਖੜਾਕ ਸੁਣੇ ਨਾ ਦਿਲ ਦੀ ਕਦੇ ਖੜਾਕ ਸੁਣੇ ਉਂਜ ਇਲਮ ਤੈਨੂੰ ਪੂਰੇ ਜਹਾਨ ਦਾ ਏ ਤੇ ਤੂੰ ਕਹਿੰਦਾ ਤੂੰ ਮੈਨੂੰ ਜਾਣਦਾ ਏ ਤੂੰ ਸਿਰਫ ਹਜੇ ਮੇਰੀ ਖਲੜੀ ਵੇਖੀ ਬਾਕੀ ਸਭ ਤੇਰੇ ਮਨ ਦਾ ਫੁਰਨਾ ਏ ਜਿਲਦ ਵੇਖ ਨਾ ਪੜ ਕਿਤਾਬ ਹੋਵੇ ਦੇਣਾ ਪੈਂਦਾ ਵਕਤ ਜੇ ਸੱਚਿਓਂ ਕਿਸੇ ਨੂੰ ਪੜ੍ਹਨਾ ਏ ਮੈਂ ਇੱਕ ਤਨਹਾ ਟਾਪੂ ਜਈ ਤੇਰਾ ਸ਼ੌਂਕ ਸਮੁੰਦਰ ਤਰਨਾ ਏ ਕਦੇ ਦਿਲ ਦੀ ਡੂੰਘਾਈ ਵੀ ਤਰਕੇ ਵੇਖ ਜਿਵੇਂ ਸੱਟਾਂ ਡੂੰਘੀਆਂ ਮਾਰਦਾ ਏ ਤੇ ਤੂੰ ਕਹਿੰਦਾ ਤੂੰ ਮੈਨੂੰ ਜਾਣਦਾ ਹਾਂਜੀ ਬਹੁਤ ਬਹੁਤ ਹਾਂਜੀ ਜੇ ਚੱਖੜਾਂ ਚ ਹੀ ਮੈਨੂੰ ਮਾਪਣ ਆਏ ਤਾਂ ਹਰਿਆਲੀ ਚ ਨਾ ਪਰੇਸ਼ਾਨ ਕਰੀ ਜੇ ਖੁਸ਼ਹਾਲੀ ਚ ਹੀ ਮੈਨੂੰ ਜਾਣਨ ਆਏ ਤਾਂ ਮੈਨੂੰ ਨਾ ਜਾਣ ਕੇ ਮੇਰੇ ਤੇ ਅਹਿਸਾਨ ਕਰੀ ਤੇ ਮੈਨੂੰ ਨਾ ਜਾਣ ਕੇ ਮੇਰੇ ਤੇ ਅਹਿਸਾਨ ਕਰੀ
वाओ सुमीत, बहुत ही सोहने यू नो वर्ड, शब्दावली भी जिहड़ी तुसीं यूज करदे हो ना वह भी बहुत वधिया हुंदी है। जिद्दां कि यू नो हर एक बंदे का अपना एक अंदाज हुंदा है, ते तुहाडी जिहड़ी वॉइस भी हैगी है ना उहदे विच इन्ना ठहराव है ना कि जिवें कि तुसीं जिहड़े तुहानूं कोई सुनण वाला होगा। दैट्स वाई मैं कहा सीगा कि जिद्दण मैं पहली बारी तुहाडी उह डियर ब्रदर वाली सुनी, आई वॉज स्टंड कि मैं बिल्कुल ही यू नो भी ओ, एक सैकेंड वास्ते भी मैं पूरे वीडियो दे विचों मैं अपनी नज़र नहीं हटा सकी, ते नाल दे नाल मैं बिल्कुल भी यू नो भी एक एक चीज़ ना रिलेट किया, जिवें भी हुण भी तुसीं सुना रहे सीगे एक एक चीज़ ना इंसान वो रिलेट करता है, एक एक सदर दे नाल एक एक लाइन दे नाल वो बंदा कहिंदा है कि हाँ भी ये साडी रूह की जिहड़ी तुसीं गल कर रहे हो बिल्कुल हो रही है। ते नाल दे नाल सुमीत यह हुण आपां अपने व्यूवर्स नूं यह भी दस दईए कि तुसीं सोशल मीडिया के उत्ते कि साइट्स के उत्ते तुहानूं विजिट कर सकते ने, देख सकते ने तुहाडी जिन्नियां भी रचनावां ने उहनां नूं। हाँ जी, असीं चैनल शुरू किया सी मैं ते मेरे हस्बैंड ने मिलके साउंड्स ऑफ साहित। हाँ जी, ए वी थॉट इट इज़ अ बैटर वे टू रीच न्यू ऑडियंस, है ना, कि अज दी पंजाबी जनरेशन ते जे किसी तरीके नाल पोएट्री पहुंचानी आ, क्योंकि लगता है कि किताबां हुण ओह पढ़दे नहीं। मैं एक्चुअली लिखदी तां इसे चीज़ लई सी सारा कि मैं बुक पबलिश करांगी, बुक पबलिश फ्यूचर च देखांगे जे, है ना, स्कोप होएगा तां। पर वह सबब बन नहीं पाया, तो फिर असी सोचिया कि क्यों ना, है ना, कि जो गुण हैगा सी मेरे हम हसबेंड को, मेरे को गुण सेगा कि वीडियो बना सकते ते म्यूजिक हाँ दे जी, सकते, असी कह के कविता नू भी इदा पेश किया जाए कि यह भी इंटरेस्टिंग चीज हो सकती है। ते बिल्कुल ए, ले, फिर मेरा तो मतलब ये जहन होंगे कि शुरू तो भी सी मेरा ख्याल कि पोएट्री लिए मैं कुछ भी करांगी, ਮੈਨੂੰ ਸੀ ਕਿ ਇਸ ਤੋਂ ਵਧੀਆ, ਹੈ ਨਾ, ਕਿ ਇਸ ਤੋਂ ਵਧੀਆ ਗੱਲ ਕੋਈ ਨਹੀਂ ਹੈ ਕਿ ਆਪਾਂ ਕੋਈ ਦੇਖੇ ਨਾ ਦੇਖੇ, ਬਟ ਅਸੀਂ ਪਾਣੀਆਂ ਸਟਾਰਟ ਕਰੀਏ ਕਿ ਕਦੇ ਨਾ ਕਦੇ, ਕਦੇ ਨਾ ਕਦੇ, ਹੁਣ ਨਹੀਂ 10 ਸਾਲ ਬਾਅਦ ਜਾਂ ਕਦੇ ਵੀ, ਕਿ ਕਦੇ ਤਾਂ ਕੋਈ ਔਡ ਕਹਿ ਲਓ ਟੱਚ ਹੋਏਗੀ, ਕੋਈ ਰਿਲੇਟ ਕਰੇਗਾ ਇਹਦੇ ਨਾਲ। ਤੇ ਉਸ ਚੀਜ਼ ਡਿਜੀਟਲੀ ਆਪਣੀ ਪੋਇਟਰੀ ਨੂੰ ਪਬਲਿਸ਼ ਕਰਨਾ ਸਟਾਰਟ ਕੀਤਾ ਸਾਡੇ ਚੈਨਲ ਸਾਊਂਡਸ ਆਫ ਸਾਹਿਤ ਤੇ। ਸਾਊਂਡਸ ਆਫ ਸਾਹਿਤ ਅਸੀਂ ਫੇਸਬੁੱਕ ਤੇ ਹੈਗੇ ਆ, ਯੂਟਿਊਬ ਤੇ, ਇੰਸਟਾਗ੍ਰਾਮ, IGTV ਤੇ, ਟਿਕਟੋਕ ਤੇ ਤਾਂ ਮੇਰਾ ਪਰਸਨਲ ਹੀ ਹੈਗਾ ਪੋਇਟਰੀ ਬਾਰੇ, ਤੇ ਉੱਥੇ ਮੈਂ ਪਾਉਂਦੀ ਰਹਿੰਦੀ ਹਾਂ। ਤੇ ਬਾਕੀ ਜਿਹੜੀਆਂ ਆਫੀਸ਼ੀਅਲ ਜਿੰਨੀਆਂ ਵੀ ਅਸੀਂ ਵੀਡੀਓਜ਼ ਆਊਟ ਕਰਦੇ ਹਾਂ ਅਸੀਂ ਸਾਊਂਡਸ ਆਫ ਸਾਹਿਤ ਤੋਂ ਪਾਉਂਦੇ ਹਾਂ ਜੀ। ਉਹ ਤੁਸੀਂ ਸਾਊਂਡਸ ਆਫ ਸਾਹਿਤ ਤੋਂ ਪਾਉਂਦੇ ਹੋ ਸਾਰੇ, ਤੇ ਜਿਹੜੀ ਇਹਦੀ ਵੀਡੀਓਗ੍ਰਾਫੀ ਹੈਗੀ ਹੈ ਇਹ ਤੁਹਾਡੇ ਤੁਹਾਡੇ ਨਾਲ ਕੌਣ ਇਹ ਤੁਹਾਨੂੰ ਕਰਦਾ ਹੈ ਕਿ ਹਾਂ ਵੀ ਇਸ ਤਰੀਕੇ ਦੇ ਨਾਲ ਆਪਾਂ ਇਹਦੀ ਵੀਡੀਓ ਬਣਾਈਏ? ਹਾਂਜੀ, ਮੇਰੇ ਤੁਹਾਨੂੰ ਦੱਸਿਆ ਮੇਰੇ ਹਸਬੈਂਡ ਚੈਨੀ ਬੈਂਸ, ਤੇ ਅਸੀਂ ਦੋਨੋਂ ਬੈਠ ਕੇ ਸਟੂਡੀਓ ਸੈਸ਼ਨ ਕਰਦੇ ਹਾਂ, ਪ੍ਰੋਪਰ ਸਟੂਡੀਓ ਹੋਇਆ ਉਹਨਾਂ ਨੇ, ਤੇ ਉਹਦੇ ਵਿੱਚ ਹੀ ਅਸੀਂ ਜਦੋਂ ਰਿਕਾਰਡ ਕਰ ਲੈਂਦੇ ਹਾਂ, ਰਿਕਾਰਡ ਕਰਕੇ ਵੀ ਜਸਟ ਮੇਕ ਅ ਪਲਾਨ ਕਿ ਕਿਵੇਂ ਦੀ ਵੀਡੀਓ 'ਚ ਚੰਗੀ ਲੱਗੇਗੀ, ਤੇ ਉਹ ਵੀ ਵੀਡੀਓ ਵਾਲਾ ਕੰਮ ਵੀ ਅਸੀਂ ਰੂਹ ਨਾਲ ਕਰਦੇ ਹਾਂ ਕਿ ਸਾਨੂੰ ਇੱਦਾਂ ਨਹੀਂ ਹੁੰਦਾ ਕਿ ਆਪਾਂ ਹੁਣ ਇਹ ਕਰੀਏ ਜਾਂ ਕਿਸੇ ਤੋਂ ਪੁੱਛੀਏ ਕਿ ਕੀ ਲੋਕਾਂ ਨੂੰ ਚੰਗਾ ਲੱਗੇਗਾ ਜਾਂ ਜਿਵੇਂ ਵੀ, ਪਰ ਜੋ ਚੰਗਾ ਲੱਗਦਾ ਸਾਨੂੰ ਲੱਗਦਾ ਕਿ ਰੂਹ ਸਾਰਿਆਂ ਦੀ ਇੱਕ ਹੈ, ਹਾਂਜੀ, ਜੰਮੇ ਪਾਏ ਹੋਏ ਆ, ਬਟ ਰੂਹ ਤੇ ਦਿਲ ਸਾਰਿਆਂ ਦੇ ਇੱਕੋ ਜਿਹੇ ਨੇ। ਬਿਲਕੁਲ, ਹਾਂਜੀ, ਜੋ ਰੂਹ ਨੂੰ ਚੰਗਾ ਲੱਗਦਾ ਬਸ ਉਦਾਂ ਹੀ ਕਰਦੇ ਆ, ਉਦਾਂ ਹੀ ਕਰਦੇ ਆ। ਤੇ ਨਹੀਂ, ਪਰ ਉਹ ਜਿਹੜੇ ਤੁਸੀਂ ਵੀਡੀਓਜ਼ ਵੀ ਬਣਾਉਂਦੇ ਨੇ, ਤੁਹਾਡੇ ਹਸਬੈਂਡ ਚੈਨੀ ਬੈਂਸ ਜੀ ਦਾ ਵੀ ਮੈਂ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਨਾਲ ਪਹਿਲਾਂ ਮੇਰੀ ਗੱਲ ਹੋਈ ਸੀਗੀ। ਤੇ ਬਿਲਕੁਲ ਜਦੋਂ ਤੁਸੀਂ ਉਹ ਵੀਡੀਓਜ਼ ਵੀ ਬਣਾਉਂਦੇ ਨੇ ਉਹ ਬਿਲਕੁਲ ਰਿਲੇਟ ਕਰਦੀਆਂ ਨੇ ਜਿਸ ਚੀਜ਼ ਦੇ ਨਾਲ ਤੁਸੀਂ ਯੂ ਨੋ ਜਿਹੜੇ ਲਈ ਤੁਸੀਂ ਉਹ ਵੀਡੀਓ ਬਣਾ ਰਹੇ ਹੁੰਦੇ ਹੋ, ਜਿਹੜੀ ਤੁਸੀਂ ਪੋਇਟਰੀ ਸ਼ੇਅਰ ਕਰਦੇ ਹੁੰਦੇ ਹੋ, ਕਾਫੀ ਉਹ ਰਿਲੇਟੇਬਲ ਹੁੰਦਾ। ਤੇ ਤੁਹਾਡੇ ਹਸਬੈਂਡ ਦੀ ਸਾਈਡ ਵੱਲੋਂ ਵੀ ਕੋਈ ਇੱਦਾਂ ਇਹਦੇ ਵਿੱਚ ਹੈਗਾ ਸੀਗਾ ਇਸ ਲਾਈਨ ਦੇ ਵਿੱਚ ਕਿ ਉਹ ਵੀ ਆਪਣੇ ਫੈਮਿਲੀ ਚੋਂ ਯੂਨੀਕ ਤੇ ਤੁਸੀਂ ਵੀ ਆਪਣੀ ਫੈਮਿਲੀ ਚੋਂ ਯੂਨੀਕ? ਹਾਂਜੀ, ਉਹ ਵੀ ਆਪਣੀ ਫੈਮਿਲੀ ਚੋਂ ਯੂਨੀਕ ਨੇ। ਹਾਂਜੀ, ਤੇ ਉਹ ਵੀ ਸਾਡੇ ਦੋਨਾਂ ਦਾ ਹੀ ਮਤਲਬ ਕਿ ਝੁਕਾਓ ਇੱਧਰ ਨੂੰ ਸੀ। ਵੈਸੇ ਸਾਡੀਆਂ ਕਹਿ ਲਓ ਪ੍ਰੋਫੈਸ਼ਨਲੀ ਅਕੈਡਮਿਕਲੀ ਸਾਡੀਆਂ ਪੜ੍ਹਾਈਆਂ ਡਿਫਰੈਂਟ ਨੇ, ਪਰ ਸਾਡੇ ਕਹਿ ਲਓ ਜ਼ਿਹਨ ਹੈ, ਰੂਹ, ਸਾਨੂੰ ਰੂਹ ਦੀ ਖੁਰਾਕ ਇਹਦੇ ਵਿੱਚ ਹੀ ਮਿਲਦੀ ਹੈ। ਇਹਦੇ ਵਿੱਚ ਹੀ ਮਿਲਦੀ ਹੈ। ਇੱਕ ਇੱਕ ਹੁੰਦਾ ਕਿ ਜਿਹੜਾ ਆਪਾਂ ਦੁਨੀਆ ਵਾਸਤੇ ਆਪਾਂ ਚੀਜ਼ਾਂ ਕਰੀਦੀਆਂ ਨੇ, ਇੱਕ ਹੁੰਦਾ ਜੋ ਸਾਡੀ ਰੂਹ ਨੂੰ ਸਕੂਨ ਮਿਲਦਾ ਹੋਵੇ ਅਸੀਂ ਉਹ ਚੀਜ਼ ਕਰਦੇ ਹਾਂ। ਬਿਲਕੁਲ, ਇਹ ਤੁਹਾਡੀ ਰੂਹ ਦੀ ਸਕੂਨ ਵਾਸਤੇ ਇਹ ਚੀਜ਼ ਤੁਸੀਂ ਕਰ ਰਹੇ ਹੋ। ਤੇ ਸੁਮੀਤ, ਆਪਾਂ ਗੱਲਾਂ ਇੱਦਾਂ ਹੀ ਕੰਟੀਨਿਊ ਕਰਨੀਆਂ ਨੇ, ਟਾਈਮ ਹੋ ਗਿਆ ਇੱਕ ਹੋਰ ਨਿੱਕੇ ਜਿਹੇ ਬ੍ਰੇਕ ਦਾ, ਤੇ ਮੈਂ ਆਪਣੇ ਵਿਊਵਰਸ ਨੂੰ ਕਹਾਂਗੀ ਕਿ ਤੁਸੀਂ ਇਸ ਇਹਦੇ ਦੇਖਦੇ ਰਹੋ ਖਿੜੀ ਦੁਪਹਿਰ, ਤੇ ਆਪਾਂ ਮਿਲਦੇ ਹਾਂ ਬ੍ਰੇਕ ਦੇ ਉਸ ਪਾਰ।
हाँ जी, ब्रेक तो बाद थोड़ा सारा दा स्वागत है ते खिड़ी दोपहर च गल्लां चल रही ने सुमीत कौर ना जो कि आस्ट्रेलिया तो ने साउंड्स ऑफ साहित ना दे चैनल दे नाल ओह हुण दर्शकां दे रूबरू होए ने सारे व्यूवर्स नू सारे ऑडियंस नू ओह चाहुंदे ने कि ओह यू नो टच विच जाण ते नाल दे नाल आपां हुण सुमीत नाल गल्लां कर रहे हां ते सुमीत जी एक होर तुसीं रचना लिखी सीगी जिहड़ी जिहदा टाइटल सीगा द जर्नी राइट फर्स्ट पोएट्री ਅਸੀਂ ਉਹਦੇ ਤੋਂ ਇਹੀ ਕੀਤੀ ਸੀ ਦ ਜਰਨੀ ਓ ਵਾਓ ਆਫਟਰ ਬਿਕਮਿੰਗ ਅ ਮਦਰ ਕਹਿ ਲਓ ਬੰਦਾ ਹੈ ਨਾ ਮੋਰ ਐਮਪੈਥੈਟਿਕ ਬਣ ਜਾਂਦਾ ਹੈ ਜ਼ਿਆਦਾ ਫੀਲ ਕਰਨ ਲੱਗ ਜਾਂਦਾ ਬਿਲਕੁਲ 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 ਤੇ ਹਾਂਜੀ ਤਾਂ ਮੈਂ ਇੱਕ ਕਵਿਤਾ ਲਿਖੀ ਸੀਗੀ ਇਹ ਦ ਜਰਨੀ ਇਹ ਇਸ ਕਵਿਤਾ ਦੇ ਪਿੱਛੇ ਵੀ ਇੱਕ ਰੀਜ਼ਨ ਸੀਗਾ ਕਿਉਂਕਿ ਸਾਊਂਡਸ ਆਫ ਸਾਹਿਤ ਸ਼ੁਰੂ ਕਰਨ ਦੇ ਪਿੱਛੇ ਸਾਡਾ ਇੱਕ ਰੀਜ਼ਨ ਸੀ ਹਾਂਜੀ ਲਾਈਕ ਵੀ ਵਾਂਟਡ ਟੂ ਮੇਕ ਆਰਟ ਐਜ਼ ਐਨ ਕਹਿ ਲਓ ਐਜ਼ ਐਨ ਇੰਟੀਗਰਲ ਪਾਰਟ ਆਫ ਅਰ ਫੈਮਿਲੀ ਆਫ ਅਰ ਲਾਈਫ ਹਾਂਜੀ ਪੋਇਟਰੀ ਹੀ ਕਰਨੀ ਹੈ ਮਤਲਬ ਅੱਗੇ ਜਾ ਕੇ ਘਰ ਚ ਇੱਕ ਮਾਹੌਲ ਅਸੀਂ ਆਪਣੇ ਅੱਗੇ ਬੱਚਿਆਂ ਨੂੰ ਵੀ ਦੇ ਸਕੀਏ ਤੇ ਕੁਝ ਸਿਰਜੀਏ ਤੇ ਢਾ ਦਈਏ ਤੇ ਮੁੜ ਸਿਰਜੀਏ ਤੇ ਨਿਹਾਰੀਏ ਕਿਸੇ ਕਲਾ ਨੂੰ ਬਾਰੀਕੀ ਨਾਲ ਬਿਤਾਈਏ ਇੱਕ ਦੂਸਰੇ ਨਾਲ ਜ਼ਿੰਦਗੀ ਦੇ ਪਲਾਂ ਨੂੰ ਤੇ ਇਹ ਕਵਿਤਾ ਇਸ ਕਵਿਤਾ ਵਿੱਚੋਂ ਨਿਕਲੀ ਹੋਈ ਹੈ ਲਿਖਣ ਕੁਛ ਹੋਰ ਬੈਠਦੀ ਹਾਂ ਤੇ ਲਿਖਿਆ ਕੁਛ ਹੋਰ ਜਾਂਦਾ ਲਿਖਿਆ ਕੁਛ ਹੋਰ ਜਾਂਦਾ ਤੇ ਕਵਿਤਾ ਦੱਸੀ ਹੈ ਕਿ ਮੈਂ ਜਿਵੇਂ ਜ਼ਿੰਦਗੀ ਦੇ ਥੋੜੀ ਜਿੰਨੀ ਕੁ ਜਰਨੀ ਹੋਈ ਆ ਜਿੰਨੀ ਕੁ ਸਮਝ ਆਈ ਆ ਜ਼ਿੰਦਗੀ ਦੀ ਹੁਣ ਤੱਕ ਹੈ ਨਾ ਹਾਂਜੀ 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 ਹੋਵੇ ਪਰ ਜਿੰਨਾ ਕੁ ਮੈਨੂੰ ਜੋ ਮੈਨੂੰ ਫੀਲ ਹੋਇਆ ਮੈਂ ਉਹ ਚੀਜ਼ਾਂ ਲਿਖੀਆਂ ਨੇ ਤੇ ਉਹ ਕਿ 30 ਸਾਲਾਂ ਚ ਮੈਂ ਆਪਣੇ ਇਮੋਸ਼ਨਸ ਦਾ ਕਰੋਜ਼ਨ ਹੁੰਦਾ ਵੇਖਿਆ ਨਵੇਂ ਜੁੜਦੇ ਰਿਸ਼ਤਿਆਂ ਤਾਈ ਖੂਨ ਦੇ ਰਿਸ਼ਤਿਆਂ ਦਾ ਡਿਮੋਸ਼ਨ ਹੁੰਦਾ ਵੇਖਿਆ ਇਸ ਸਾਰੇ ਇਮੋਸ਼ਨਲ ਮਾਹੌਲ ਵਿੱਚੋਂ ਉੱਠੇ ਕਮੋਸ਼ਨ ਤੋਂ ਆਪਣੇ ਹੀ ਜਜ਼ਬਾਤਾਂ ਦਾ ਕਤਲੇਆਮ ਹੁੰਦਾ ਵੇਖਿਆ ਸ਼ਰੇਆਮ ਹੁੰਦਾ ਵੇਖਿਆ ਵੀਹਾਂ ਚ ਖੁੱਲ ਕੇ ਜ਼ਾਇਆ ਕੀਤਾ ਵਕਤ ਘੱਟ ਮਤ ਬਿਜ਼ੀ ਪਰ ਫੇਰ ਵੀ ਫੁਰਸਤ ਤੇ ਹੁਣ ਵਕਤ ਤੋਂ ਗੁਰਬਤ ਹੁੰਦਿਆਂ ਜ਼ਰਾ ਕੁ ਜਿਹੇ ਮੀ ਟਾਈਮ ਲਈ ਵੀ ਖੁਦ ਨੂੰ ਤਰਸਦੇ ਵਿਲਕਦੇ ਵੇਖਿਆ ਵੀਕਸ ਹੀ ਲੰਘਣ ਲੱਗ ਗਏ ਨੇ ਸਾਲ ਬੜੀ ਤੇਜ਼ੀ ਨਾਲ ਸਮੇਂ ਨੂੰ ਹੱਥੋਂ ਤਿਲਕਦੇ ਵੇਖਿਆ ਕਿਤਾਬਾਂ ਦੇ ਬੈਕ ਪੇਜ ਤੇ ਲਿਖ ਕੇ ਦਫ਼ਨ ਕੀਤੀਆਂ ਸ਼ਾਇਰੀਆਂ ਤੋਂ ਕੁਝ ਸ਼ਬਦ ਖਤਾਂ ਤੇ ਲਫ਼ਜ਼ ਬੰਦ ਕਰਕੇ ਮਹਿਬੂਬ ਨੂੰ ਦਿਲ ਦੀ ਗੱਲ ਕਹਿ ਹੁੰਦੇ ਵੇਖਿਆ ਆਪਣੇ ਇਸ਼ਕ ਨੂੰ ਸਕੂਲ ਦੇ ਬੈਂਚਾਂ ਤੋਂ ਬਿਆਨ ਕਰਨ ਤੋਂ ਲੈ ਕੇ ਲਾਵਾਂ ਲੈਣ ਤੱਕ ਜ਼ਿੰਦਗੀ ਦਾ ਸਫ਼ਰ ਤੈਅ ਹੁੰਦੇ ਵੇਖਿਆ ਸਾਡੀ ਥੋੜੀ ਉਹ ਸੀਗੀ ਆਪਾਂ ਇੱਕ ਦੂਸਰੇ ਨੂੰ ਪਹਿਲਾਂ ਹੀ ਜਾਣਦੇ ਸੀਗੇ ਮੈਂ ਤੇ ਚੈਨੀ ਆਪਣੇ ਇਸ਼ਕ ਨੂੰ ਸਕੂਲ ਦੇ ਬੈਂਚਾਂ ਤੇ ਬਿਆਨ ਕਰਨ ਤੋਂ ਲੈ ਕੇ ਲਾਵਾਂ ਲੈਣ ਤੱਕ ਜ਼ਿੰਦਗੀ ਦਾ ਸਫ਼ਰ ਤੈਅ ਹੁੰਦੇ ਵੇਖਿਆ ਬਚਪਨ ਵਿੱਚ ਮੰਮੀ ਦੀ ਕੀਤੀ ਗੁੱਤ ਤੇ ਗੁੰਦੀਆਂ ਮਿੱਡੀਆਂ ਕਾਲਜ ਵਿੱਚ ਖੁਦ ਦੀਆਂ ਫ੍ਰਿੰਜਸ ਕੱਟਣੀਆਂ ਪੁੱਠੀਆਂ ਸਿੱਧੀਆਂ ਹਾਈਲਾਈਟ ਕੀਤੇ ਕੇਸਾਂ ਨੂੰ ਬਾਲਿਆਜ ਤੇ ਰੰਗਦਾਰ ਹੁੰਦੇ ਵੇਖਿਆ ਜਿਨ੍ਹਾਂ ਰੱਬ ਦੇ ਦਿੱਤੇ ਨੈਣ ਨਕਸ਼ਾਂ ਤੇ ਸ਼ਰਮਿੰਦਗੀ ਸੀ ਅੱਲੜ ਉਮਰੇ ਹੁਣ ਉਹਨਾਂ ਨਾਲ ਹੀ ਖੁਦ ਦਾ ਪਿਆਰ ਹੁੰਦਾ ਵੇਖਿਆ ਬਿਲਕੁਲ ਕਦੇ ਮਾਂ ਦੀਆਂ ਕਹੀਆਂ ਗੱਲਾਂ ਨੂੰ ਜ਼ਰਾ ਵੀ ਤਰਜੀਹ ਨਹੀਂ ਸੀ ਦਿੱਤੀ ਕਦੇ ਮਾਂ ਦੀਆਂ ਕਹੀਆਂ ਗੱਲਾਂ ਨੂੰ ਜ਼ਰਾ ਵੀ ਤਰਜੀਹ ਨਹੀਂ ਸੀ ਦਿੱਤੀ ਪਰ ਉਹਨੇ ਮੇਰੇ ਮਾਮੂਲੀ ਕੰਮਾਂ ਨੂੰ ਵੀ ਇੰਪੋਰਟੈਂਟ ਸਮਝ ਕੇ ਤਸ਼ੀਹ ਦਿੱਤੀ ਔਰ ਗ੍ਰਾਂਟਿਡ ਲਈ ਹੋਈ ਮਾਂ ਨੂੰ ਖੁੱਲੀਆਂ ਅੱਖਾਂ ਨਾਲ ਇਗਨੋਰ ਹੁੰਦੇ ਵੇਖਿਆ ਔਰ ਗ੍ਰਾਂਟਿਡ ਲਈ ਹੋਈ ਮਾਂ ਨੂੰ ਖੁੱਲੀਆਂ ਅੱਖਾਂ ਨਾਲ ਇਗਨੋਰ ਹੁੰਦੇ ਵੇਖਿਆ ਉਸ ਦੀ ਮੌਜੂਦਗੀ ਵਿੱਚ ਘਰ ਦੇ ਹਰ ਜੀ ਨੂੰ ਕੰਮ ਚੋਰ ਹੁੰਦੇ ਵੇਖਿਆ ਸਹੀ ਗੱਲ ਹੈ ਕਿਸਮਤ ਤੇ ਡੈਸਟੀਨੀ ਵਿੱਚ ਆਸਥਾ ਰਾਸਥਾ ਰੱਖਦਿਆਂ ਕਿਸਮਤ ਤੇ ਡੈਸਟੀਨੀ ਵਿੱਚ ਆਸਥਾ ਰੱਖਦਿਆਂ ਆਪਣੇ ਹੁਨਰ ਨਾਲ ਹੁੰਦਾ ਹਾਦਸਾ ਵੇਖਿਆ ਮਿਹਨਤ ਨਾਲ ਲਬਰੇਜ਼ ਹੋਰਾਂ ਦੀ ਜ਼ਿੰਦਗੀ ਤੋਂ ਪਰਹੇਜ਼ ਆਪਣੇ ਕੰਮ ਦਾ ਕਰੇਜ਼ ਰੱਖਣ ਵਾਲਿਆਂ ਦਾ ਨਾਮ ਵਾਇਰਲ ਹੁੰਦਾ ਵੇਖਿਆ ਨੰਬਰ ਹਾਂਜੀ ਹਾਂਜੀ ਸ਼ੇਅਰ ਹੋਰ ਇਹਦੇ ਵਿੱਚ ਕਵਿਤਾ ਦੇ ਵਿੱਚ
ਵਾਹ ਵਾਹ ਸੁਣਾਓ ਸੁਣਾਓ। ਹਾਂਜੀ ਉਹ ਕੁਛ ਇਸ ਤਰ੍ਹਾਂ ਨੇ ਕਿ ਨੰਬਰਾਂ ਤੇ ਮੈਰਿਟ ਦੀ ਲੱਗੀ ਦੌੜ ਲਈ, ਹਾਈ ਪੈਕੇਜਸ ਤੇ ਹਾਇਰ ਲਾਈਫਸਟਾਈਲ ਦੀ ਲੋੜ ਲਈ, ਨਾਲ ਦਿਆਂ ਨੂੰ ਭੇਡਾਂ ਦਾ ਝੁੰਡ ਹੁੰਦੇ ਵੇਖਿਆ, ਕਦੇ ਖੁਦ ਵੀ ਉਸ ਝੁੰਡ ਦਾ ਹਿੱਸਾ ਸੀ, ਪਰ ਭੇਡਾਂ ਦੀ ਰੇਸ ਨੂੰ ਛੱਡ ਕੇ ਆਪਣੇ ਆਪ ਨੂੰ ਨਵੀਆਂ ਰਾਹਾਂ ਬਣਾਉਂਦੇ ਵੇਖਿਆ। ਤੇ ਡਾਟਰ ਸਿਸਟਰ ਵਾਈਫ ਤੇ ਹੁਣ ਮਾਂ, ਡਾਟਰ ਸਿਸਟਰ ਵਾਈਫ ਤੇ ਹੁਣ ਮਾਂ, ਹਰ ਰਿਸ਼ਤੇ ਦਾ ਅਹਿਸਾਸ ਦਿਲ ਨੂੰ ਛੂੰਹਦਾ ਵੇਖਿਆ। ਜ਼ਿੰਦਗੀ ਦੇ ਬਿਹਤਰੀਨ ਸਾਲਾਂ ਦਾ ਸਫ਼ਰ ਕਾਗਜ਼ ਦੀ ਕਵਿਤਾ ਬਣ ਅਮਰ ਹੁੰਦੇ ਵੇਖਿਆ। ਜਦ ਲੱਗਿਆ ਕਿ ਬਚਪਨ ਬੀਤ ਗਿਆ ਤੇ ਜਵਾਨੀ ਦੇ ਬੇਫਿਕਰੇ ਦਿਨ ਵੀ ਢਲ ਗਏ, ਜਦ ਲੱਗਿਆ ਕਿ ਬਚਪਨ ਬੀਤ ਗਿਆ ਤੇ ਜਵਾਨੀ ਦੇ ਬੇਫਿਕਰੇ ਦਿਨ ਵੀ ਢਲ ਗਏ, ਅਜੂਨੀ ਤੇਰੇ ਆਉਣ ਨਾਲ ਮੈਂ ਫੇਰ ਤੋਂ ਬਚਪਨ ਜੀ ਕੇ ਵੇਖਿਆ, ਮੈਂ ਫੇਰ ਤੋਂ ਬਚਪਨ ਜੀ ਕੇ ਵੇਖਿਆ। ਵਾਹ ਵਾਹ ਵਾਹ, ਅਜੂਨੀ ਤੁਹਾਡੀ ਬੇਟੀ ਦਾ ਨਾਮ? ਹਾਂਜੀ ਬਿਲਕੁਲ ਬਿਲਕੁਲ, ਯਾ ਬਿਲਕੁਲ, ਵੈਰੀ ਪ੍ਰਿਟੀ ਨੇਮ ਪਹਿਲਾਂ ਤਾਂ ਮੈਂ ਕਹਾਂਗੀ, ਤੇ ਉਸ ਤੋਂ ਵੀ ਖੂਬਸੂਰਤ ਇਹ ਜਿਹੜੀ ਤੁਸੀਂ ਰਚਨਾ ਰਚੀ ਹੈ ਨਾ, ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਮੈਂ ਕਹਾਂਗੀ ਕਿ ਜਿਵੇਂ ਆਪਾਂ ਮੈਂ ਆਪਣੇ ਆਪ ਨੂੰ ਜੇ ਤੁਹਾਡੇ ਨਾਲ ਤੁਹਾਡੀਆਂ ਇਹਨਾਂ ਦੀਆਂ ਪੋਇਮਸ ਦੇ ਨਾਲ ਰਿਲੇਟ ਕਰਾਂ, ਜਿਹੜੀ ਦ ਜਰਨੀ, ਸੇਮ ਐਗਜੈਕਟਲੀ ਇੱਕ ਕੁੜੀ ਤੋਂ ਫਿਰ ਇੱਕ ਬੇਟੀ ਤੋਂ ਫਿਰ ਇੱਕ ਵਾਈਫ ਬਣਨਾ, ਫਿਰ ਵਾਈਫ ਬਣਨ ਤੋਂ ਬਾਅਦ ਇੱਕ ਮਾਂ ਦਾ ਜਿਹੜਾ ਇੱਕ ਸਫ਼ਰ ਇੱਕ ਔਰਤ ਤੈਅ ਕਰਦੀ ਹੈ ਨਾ, ਉਹ ਸਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਸਿਖਾ ਜਾਂਦਾ ਹੈ ਤੇ ਸਾਨੂੰ ਵੈਲਿਊ ਕਰਨ ਲੱਗ ਪੈਂਦੇ। ਪਹਿਲਾਂ ਕਹਿੰਦੇ ਨਹੀਂ ਕਿ ਮੰਮੀ ਦੀਆਂ ਜਦੋਂ ਗੱਲਾਂ ਹੁੰਦੀਆਂ ਨੇ ਜਾਂ ਕੋਈ ਮੰਮੀ ਨੇ ਇੱਕ ਪਾਪਾ ਨੂੰ ਗੱਲ ਕਹਿਣੀ, ਮੰਮਾ ਨਹੀਂ ਤੁਹਾਨੂੰ ਨਹੀਂ ਪਤਾ ਹੈਗਾ, ਨਹੀਂ, ਪਰ ਜਦੋਂ ਤੁਸੀਂ ਘੱਟੋ ਘੱਟ 30 ਸਾਲ ਟੱਪ ਜਾਂਦੇ ਹੋ, 30 ਦੀ ਉਮਰ ਤੋਂ ਬਾਅਦ ਉਹੀ ਮੰਮੀ ਦੀਆਂ ਗੱਲਾਂ ਯਾਦ ਆਉਂਦੀਆਂ ਨੇ ਕਿ ਹਾਂ ਵੀ ਨਹੀਂ, ਮੇਰੀ ਮੰਮੀ ਨੇ ਜਿਹੜੀ ਗੱਲ ਕਹੀ ਸੀ ਉਹ ਬਿਲਕੁਲ ਸਹੀ, ਇਹ ਗੱਲ ਕਹੀ ਸੀਗੀ ਬਿਲਕੁਲ ਸਹੀ ਤਰਜ ਦੇ ਨਾਲ ਸੀ। ਹਾਂਜੀ ਗੱਲ ਲਿਖੀ ਸੀ ਕਿ ਕਦੇ ਮੈਂ ਤੇਰੇ ਨਾਲ ਲੜਦੀ ਹੈ, ਕਦੇ ਤੂੰ ਮੇਰੇ ਨਾਲ ਲੜਦੀ ਹੈ, ਮੈਨੂੰ ਹੀ ਨਹੀਂ ਚੰਗੀ ਲੱਗਦੀ ਪਰ ਆਪਣੇ ਵੱਲੋਂ ਤੂੰ ਚੰਗੀ ਸਲਾਹ ਦਿੰਦੀ ਹੈ। ਮਤਲਬ ਮਾਂ ਤੇ ਉਹਦੇ ਵਿੱਚ ਇਹ 17 ਸੀਗੀਆਂ, ਇਹ 17 ਸੀਗੀਆਂ। ਨਹੀਂ ਨਹੀਂ ਬਿਲਕੁਲ ਬਿਲਕੁਲ, ਇਹ ਆਪਾਂ ਇਹ ਯੂ ਨੋ ਮੈਨੂੰ ਲੱਗਦਾ ਹੈ ਉਮਰ ਦਾ ਇੱਕ ਪੜਾਅ ਹੁੰਦਾ ਹੈ, ਜਿਹੜੇ ਉਮਰ ਦੇ ਪੜਾਅ ਦੇ ਵਿੱਚ ਨਾ ਸਾਨੂੰ ਕੋਈ ਵੀ ਜਾਣਾ ਆ ਕੇ ਸਲਾਹ ਦਵੇ ਨਾ, ਸਪੈਸ਼ਲੀ ਜਿਹੜਾ ਉਹ ਜਵਾਨੀ ਵਾਲਾ ਫੇਜ਼ ਹੁੰਦਾ, ਉਹਦੇ ਵਿੱਚ ਆਪਾਂ ਇਹ ਕਹਿੰਦੇ ਹਾਂ ਕਿ ਜਦੋਂ ਕੋਈ ਸਾਨੂੰ ਕੋਈ ਗੱਲ ਕਹਿੰਦਾ, ਸਾਨੂੰ ਲੱਗਦਾ ਕਿ ਸਾਨੂੰ ਸਾਰਾ ਕੁਛ ਪਤਾ, ਵੀ ਅਸੀਂ ਤੇ ਯੂ ਨੋ ਸਰਵ ਗਿਆਨੀ ਆ, ਵੀ ਅਸੀਂ ਤੇ ਜੋ ਕਹਿ ਰਹੇ ਹਾਂ ਜੋ ਕਰ ਰਹੇ ਹਾਂ ਸਾਨੂੰ ਸਭ ਪਤਾ, ਪਰ ਤੁਸੀਂ ਜਿਹੜੀ ਸਾਨੂੰ ਸਲਾਹ ਦੇ ਰਹੇ ਹੋ ਨਾ ਉਹ ਇਰਰੈਲੇਵੈਂਟ ਉਸ ਵੇਲੇ ਦੇ ਨਾਲ ਲੱਗਦੀ ਹੈ, ਪਰ ਜਿਹੜੀ ਅਸਲ ਦੇ ਵਿੱਚ ਕਹਿੰਦੇ ਨੀ ਹੁੰਦੇ ਕਿ ਸਿਆਣਿਆਂ ਦਾ ਖਾਧਾ, ਸਿਆਣਿਆਂ ਦਾ ਕਿਹਾ ਤੇ ਔਲਿਆਂ ਦਾ ਖਾਧਾ, ਉਹ ਬਾਅਦ ਵਿੱਚ ਪਤਾ ਲੱਗਦਾ। ਬਿਲਕੁਲ ਵੀ ਲਿਖੀ ਸੀ ਕਿ ਮੈਂ ਸੋਚਦੀ ਹੁੰਦੀ ਸੀ, ਹਨਾ, ਕਿ ਮੈਂ ਸੋਚਦੀ ਹੁੰਦੀ ਸੀ ਕਿ ਮਾਂ ਤੂੰ ਕਿਉਂ ਇੱਕ ਕੁੱਜੇ ਵਿੱਚ ਰਹਿੰਦੀ ਏ, ਤੂੰ ਆਪਣੇ ਲਈ ਕਰਦੀ, ਹਰ ਵਕਤ ਕੰਮਾਂ ਚ ਰੁੱਝੀ ਰਹਿੰਦੀ ਏ, ਤੂੰ ਆਰਾਮ ਕਿਉਂ ਨੀ ਕਰਦੀ, ਪਰ ਹੁਣ ਜਦ ਖੁਦ ਮਾਂ ਬਣੀ ਤਾਂ ਤੇਰੀ ਚੁੱਪ ਵਿਚਲੀ ਚੀਖ ਸਮਝ ਆਈ, ਕਿਉਂ ਤੂੰ ਹਰ ਘਰ ਦੇ ਹਰ ਜੀਵ ਵਿੱਚ ਸ਼ਰੀਕ ਸਮਝ ਆਈ, ਸਮਝ ਆਈ ਤੂੰ ਸਬਰ ਦੀ ਭਾਸ਼ਾ, ਇਹ ਸਬਰ ਤੇਰਾ ਹਥਿਆਰ ਹੈ, ਤੂੰ ਉਤਪਾਦਕ ਤੂੰ ਵਿਨਾਸ਼ਕ ਤੂੰ ਹੀ ਸਿਰਜਣਹਾਰ ਹੈ। ਬਿਲਕੁਲ ਬਿਲਕੁਲ ਬਿਲਕੁਲ, ਇਹ ਤੇ ਗੱਲ ਤੁਸੀਂ ਸਹੀ ਕਹੀ, ਇਹ ਜਿਹੜਾ ਪੇਸ਼ੈਂਸ ਹੈ ਨਾ, ਇਹ ਆਪਾਂ ਜਿਹੜੀ ਪੇਸ਼ੈਂਸ ਹੈਗੀ ਆ, ਮੈਨੂੰ ਜਿਸ ਤੱਕ ਫੀਲ ਹੁੰਦਾ ਕਿ ਮਾਂ ਬਣਨ ਤੋਂ ਬਾਅਦ ਹੀ ਇੱਕ ਔਰਤ ਜਿਹੜੀ ਆ ਉਹ ਪੇਸ਼ੈਂਸ ਨੂੰ ਸਮਝ ਸਕਦੀ ਹੈ, ਤੇ ਉਹਦੇ ਵਿੱਚ ਉਹ ਸਬਰ ਜਿਹੜਾ ਉਪਜਦਾ ਉਹ ਮਾਂ ਬਣਨ ਤੋਂ ਬਾਅਦ ਹੀ ਉਪਜਦਾ ਹੈ। ਪਰ ਬਹੁਤ ਵਧੀਆ ਸਦਰਾਂ ਲਿਖੀਆਂ ਨੇ ਤੁਸੀਂ, ਇਹ ਦਿਲ ਨੂੰ ਛੂਹ ਜਾਣ ਵਾਲੀਆਂ ਸੀਗੀਆਂ ਇਹ ਬਿਲਕੁਲ। ਤੇ ਇਹਦੇ ਨਾਲ ਨਾਲ ਤੁਸੀਂ ਸੁਮੀਤ ਹੁਣ ਸਾਡੇ ਵਿਊਵਰਸ ਨੂੰ ਦੱਸੋ ਕਿ ਤੁਹਾਡੇ ਤੇ ਤੁਹਾਡੇ ਹਸਬੈਂਡ ਦੇ ਫਿਊਚਰ ਦੇ ਕੀ ਪਲਾਨਸ ਨੇ, ਸਾਊਂਡਸ ਆਫ ਸਾਹਿਤ ਨੂੰ ਤੁਸੀਂ ਹੋਰ ਕਿਸ ਤਰੀਕੇ ਦੇ ਨਾਲ ਗਾਂ ਲੈ ਕੇ ਜਾਓਗੇ, ਤੇ ਕੀ ਤੁਸੀਂ ਸੋਚ ਰਹੇ ਹੋ ਉਹਦੇ ਬਾਰੇ, ਤੁਹਾਡੀ ਵਿਜ਼ਨ ਕੀ ਹੈ, ਲਾਈਕ ਜੇ ਤੁਸੀਂ ਆਪਾਂ ਕਹੀਏ ਅੱਜ ਤੋਂ 5 ਸਾਲ ਬਾਅਦ ਕੀ ਵਿਜ਼ਨ ਹੈਗੀ ਹੈ ਸਾਊਂਡਸ ਆਫ ਸਾਹਿਤ ਦੀ, ਤੇ 10 ਸਾਲ ਬਾਅਦ ਕੀ ਵਿਜ਼ਨ ਹੈਗੀ ਹੈ ਸਾਊਂਡਸ ਆਫ ਸਾਹਿਤ ਦੀ? ਹਾਂਜੀ ਸਾਊਂਡਸ ਆਫ ਸਾਹਿਤ ਸਾਡੇ ਦਿਲ ਦੇ ਬਹੁਤ ਕਰੀਬ ਹੈ, ਤੇ ਹੁਣ ਲੋਕਡਾਊਨ ਕਰਕੇ ਅਸੀਂ ਕੋਈ ਜ਼ਿਆਦਾ ਕੁਛ ਕਰ ਨਹੀਂ ਪਾ ਰਹੇ, ਹਨਾ, ਕਿ ਘਰ ਨੇੜੇ ਤੇੜੇ ਮੇਰੀ ਹੀ ਪੋਇਟਰੀ ਕਰ ਪਾ ਰਹੇ ਹਾਂ, ਕਿ ਅਸੀਂ ਸਟੂਡੀਓ ਵੀ ਕਿਸੇ ਨੂੰ ਬੁਲਾ ਨਹੀਂ ਸਕਦੇ ਕਿਉਂਕਿ ਰਿਸਟ੍ਰਿਕਸ਼ਨਸ ਨੇ ਸਾਡਾ, ਇਹ ਅਸੀਂ ਸਿਰਫ ਮੇਰੀਆਂ ਹੀ ਨਹੀਂ ਕਿ ਮਤਲਬ ਕਵਿਤਾਵਾਂ ਅਸੀਂ ਜਿਵੇਂ ਜਿੰਨੇ ਵੀ ਸਾਨੂੰ ਵਧੀਆ ਪੋਇਟਰੀ, ਹਨਾ, ਕੋਈ ਵੀ ਸਾਡੇ ਨਾਲ ਕੋਲੈਬੋਰੇਟ ਕਰਨਾ ਚਾਹੁੰਦੇ ਆ ਕਿ ਜਿਹਨਾਂ ਦੀ ਕੋਈ ਬਹੁਤ ਚੰਗੀਆਂ ਗੱਲਾਂ ਲਿਖੀਆਂ ਹੋਣ ਜਿਹਨਾਂ ਨੇ, ਸਾਡਾ ਮਤਲਬ ਮਕਸਦ ਇਹ ਹੈ ਕਿ ਅਸੀਂ ਪੰਜਾਬੀ ਪੋਇਟਰੀ ਨੂੰ ਡਿਜੀਟਲੀ, ਹਨਾ, ਡਿਜੀਟਲ ਮਾਧਿਅਮ ਦੇ ਕਿ ਅਸੀਂ ਸਾਰੇ ਜਿੰਨੇ ਲੋਕਾਂ ਤੱਕ ਪਹੁੰਚਾ ਸਕਦੇ ਹਾਂ ਉਹ ਪਹੁੰਚਾਈਏ, ਕਿ ਪੰਜਾਬੀ ਕਵਿਤਾ ਪ੍ਰਫੁੱਲਿਤ ਕਰਨਾ ਹੀ ਮਤਲਬ ਏਮ ਹੈ ਸਾਊਂਡਸ ਆਫ ਸਾਹਿਤ ਦਾ।
ਸਾਡਾ ਟੈਗ ਲਾਈਨ ਵੀ ਇਹੀ ਹੈ ਰੀਡਿਸਕਵਰਿੰਗ ਪੰਜਾਬੀ ਪੋਇਟਰੀ ਬਿਲਕੁਲ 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 ਤੇ ਬਹੁਤ ਜ਼ਿਆਦਾ ਇਹ ਤੁਸੀਂ ਡੂੰਘਾ ਯੋਗਦਾਨ ਪਾ ਰਹੇ ਹੋ ਸੋ ਤੁਸੀਂ ਆਪਣੇ ਜਿਹੜੇ ਨਾਲ ਦੇ ਹੋਰ ਵੀ ਜਿਹੜੇ ਪੰਜਾਬੀ ਸਾਹਿਤ ਨੂੰ ਪਿਆਰ ਕਰਦੇ ਨੇ ਜਾਂ ਪੋਇਮਸ ਪੋਇਟਸ ਲਿਖਦੇ ਨੇ ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਕਿ ਕਈ ਜਿਨ੍ਹਾਂ ਨੇ ਲਿਖੀਆਂ ਹੁੰਦੀਆਂ ਨੇ ਨਾ ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਦਾ ਹੈਗਾ ਕਿ ਉਹ ਕਿੱਦਾਂ ਯੂਨੋ ਆਪਣੀ ਜਿਹੜੀ ਪੋਇਟਰੀ ਆ ਉਹ ਸ਼ੇਅਰ ਕਰਨ ਸੋ ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਗਾਂ ਆਪਣੇ ਫਿਊਚਰ ਦੇ ਵਿੱਚ ਯੂਨੋ ਉਹਨਾਂ ਨੂੰ ਵੀ ਤੁਸੀਂ ਕਰੋਗੇ ਆਪਣੇ ਚੈਨਲ ਦੇ ਥਰੂ ਹਾਂਜੀ ਬਿਲਕੁਲ ਬਿਲਕੁਲ ਤੇ ਇਹ ਮੈਂ ਕਿਹਾ ਵਿਚਾਰ ਨੇ ਸਾਰੇ ਖਿਆਲ ਨੇ ਹਜੇ ਤੇ ਦੇਖੋ ਜਦੋਂ ਪਾਉਂਦੇ ਨੇ ਖਿਆਲ ਪਰ ਸਾਡੀ ਹਾਂਜੀ ਹੈਗੀ ਹੈ ਸੋਚ ਤੇ ਅਸੀਂ ਮੈਂ ਆਸ਼ਾ ਕਰਦੀ ਹਾਂ ਕਿ ਛੇਤੀ ਪੂਰੀ ਹੋਏਗੀ ਤੇ ਅਸੀਂ ਇੰਡੀਆ ਜਾਣਾ ਹੈਗਾ ਹੁਣ ਜਦੋਂ ਲੋਕਡਾਊਨ ਵਗੈਰਾ ਖੁੱਲਦਾ ਤੇ ਉੱਥੇ ਸਾਡਾ ਹੈਗਾ ਵਿਚਾਰ ਕਿ ਅਸੀਂ ਉੱਥੇ ਵੀ ਕੁਛ ਸ਼ੂਟ ਕਰਕੇ ਆਵਾਂਗੇ ਚੰਗਾ ਸ਼ੂਟ ਕਰਕੇ ਆਵਾਂਗੇ ਜਲਦ ਬਿਲਕੁਲ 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 ਤੇ ਹੁਣ ਖਿੜੀ ਦੁਪਹਿਰ ਵੱਲੋਂ ਸਮੀਤ ਤੇ ਜਸ ਪੰਜਾਬੀ ਵੱਲੋਂ ਅਸੀਂ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ ਤੁਸੀਂ ਆਪਣਾ ਸਮਾਂ ਕੱਢ ਕੇ ਆਏ ਸਾਡੇ ਵਿਊਵਰਸ ਦੇ ਨਾਲ ਰੂਬਰੂ ਹੋਏ ਉਹਨਾਂ ਨੂੰ ਤੁਸੀਂ ਆਪਣੀਆਂ ਪੋਇਟਰੀ ਦੇ ਨਾਲ ਬਿਲਕੁਲ ਯੂਨੋ ਉਹਨਾਂ ਨੂੰ ਵੀ ਮੋਹ ਲਿਆ ਜਿਵੇਂ ਕਿ ਤੁਸੀਂ ਮੈਨੂੰ ਮੋਹ ਲਿਆ ਸੀਗਾ ਤੇ ਬਹੁਤ ਹੀ ਅਸੀਂ ਸਾਰੇ ਜਾਣੇ ਜਸ ਪੰਜਾਬੀ ਦੀ ਟੀਮ ਤੁਹਾਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਤੇ ਤੁਹਾਡੇ ਫਿਊਚਰ ਵਾਸਤੇ ਤੁਹਾਨੂੰ ਅਸੀਂ ਵਿਸ਼ ਕਰਦੇ ਹਾਂ ਕਿ ਜੋ ਵੀ ਤੁਹਾਡੇ ਡ੍ਰੀਮਸ ਨੇ ਉਹ ਪੂਰੇ ਹੋਣ ਤੇ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਅੱਜ ਸਾਡੇ ਨਾਲ ਆਪਣਾ ਟਾਈਮ ਕੱਢ ਕੇ ਸਾਂਝਾ ਕੀਤਾ ਤੇ ਤੁਸੀਂ ਇੱਦਾਂ ਹੀ ਫਿਊਚਰ ਦੇ ਵਿੱਚ ਆਪਾਂ ਫਿਰ ਦੁਬਾਰਾ ਇਕੱਠੇ ਹੋਈਏ ਫਿਰ ਦੁਬਾਰਾ ਤੁਸੀਂ ਸਾਡੇ ਦਰਸ਼ਕਾਂ ਦੇ ਰੂਬਰੂ ਹੋਈਏ ਤੇ ਨਾਲ ਦੇ ਨਾਲ ਤੁਸੀਂ ਆਪਣੀਆਂ ਜਿਹੜੀਆਂ ਹੋਰ ਪੋਇਮਸ ਹੈਗੀਆਂ ਨੇ ਉਹ ਵੀ ਸਾਡੇ ਨਾਲ ਤੁਸੀਂ ਸ਼ੇਅਰ ਕਰੋ ਸੋ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਤੇ ਆਉਣ ਵਾਸਤੇ ਖਿੜੀ ਦੁਪਹਿਰ ਨੂੰ ਹੋਰ ਰੰਗ ਲਾਉਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਸੋਨੀਆ ਜੀ ਤੁਹਾਡਾ ਤੇ ਜਸ ਟੀਵੀ ਦੀ ਪੂਰੀ ਟੀਮ ਦਾ ਇਹ ਜਾ ਕੇ ਵੀ ਅਸੀਂ ਕਵਿਤਾਵਾਂ ਸ਼ੇਅਰ ਕਰਦੇ ਰਹਾਂਗੇ ਤੇ ਪਲੀਜ਼ ਸਬਸਕ੍ਰਾਈਬ ਕਰੋ ਸਾਰੇ ਯੂਟਿਊਬ ਦਾ ਸਾਡਾ ਚੈਨਲ ਹੈ ਸਾਊਂਡਸ ਆਫ ਸਾਹਿਤ ਤੇ ਫੇਸਬੁੱਕ ਤੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਅਸੀਂ ਬਹੁਤ ਆਪਾਂ ਮਿਹਨਤ ਤਾਂ ਕਰ ਰਹੇ ਹਾਂ ਤੇ ਅਸੀਂ ਹੁਣ ਹਰ ਸਾਡਾ ਅੱਗੇ ਸਾਡਾ ਹੁਣ ਫਿਊਚਰ ਦਾ ਜਿਹੜਾ ਕਹਿ ਲਓ ਸਾਡਾ ਇਹ ਹੈ ਕਿ ਅਸੀਂ ਟਰਾਈ ਕਰਾਂਗੇ ਅਸੀਂ ਹਰ ਮਹੀਨੇ ਦੋ ਜਾਂ ਤਿੰਨ ਕਵਿਤਾਵਾਂ ਐਟਲੀਸਟ ਲੈ ਕੇ ਆਈਏ ਸਾਰਿਆਂ ਲਈ ਤੇ ਨਵਾਂ ਸਮਾਨ ਹੋਏਗਾ ਸਾਰਾ ਨਵੀਆਂ ਕਵਿਤਾਵਾਂ ਹੋਣਗੀਆਂ ਬਿਲਕੁਲ ਬਿਲਕੁਲ ਸਾਨੂੰ ਇੰਤਜ਼ਾਰ ਰਹੇਗਾ ਤੇ ਬਿਲਕੁਲ ਤੁਸੀਂ ਇੱਦਾਂ ਹੀ ਆਪਣਾ ਯੂਨੋ ਪ੍ਰਿਪੇਅਰ ਕਰਦੇ ਰਹੋ ਤੇ ਸਾਡੇ ਰੂਬਰੂ ਕਰਦੇ ਰਹੋ ਥੈਂਕ ਯੂ ਸੋ ਵੈਰੀ ਮੱਚ ਸੁਮੀਤ ਕੌਰ ਜੀ ਸਾਊਂਡਸ ਆਫ ਸਾਹਿਤ ਨੂੰ ਤੇ ਚੈਨੀ ਜੀ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਥੈਂਕ ਯੂ ਸੋ ਮੱਚ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਥੈਂਕ ਯੂ ਥੈਂਕ ਯੂ ਥੈਂਕ ਯੂ ਤੇ ਖਿੜੀ ਦੁਪਹਿਰ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੈਂ ਇਹੀ ਕਹਾਂਗੀ ਕਿ ਅੱਜ ਦਾ ਸਾਡਾ ਪ੍ਰੋਗਰਾਮ ਇੱਥੇ ਹੀ ਖਤਮ ਹੁੰਦਾ ਤੇ ਸੁਮੀਤ ਨਾਲ ਹੋਰ ਵੀ ਬਹੁਤ ਗੱਲਾਂ ਕਰਨੀਆਂ ਸੀਗੀਆਂ ਬਹੁਤ ਦਿਲ ਕਰਦਾ ਸੀਗਾ ਕਿ ਇਹਨਾਂ ਦੀ ਜਿੰਨੀਆਂ ਵੀ ਰਚਨਾਵਾਂ ਨੇ ਸਾਰੀਆਂ ਅੱਜ ਅਸੀਂ ਇੱਥੇ ਬੈਠ ਕੇ ਸੁਣ ਲਈਏ ਪਰ ਜਿਵੇਂ ਕਿ ਤੁਹਾਨੂੰ ਪਤਾ ਟਾਈਮ ਇਜਾਜ਼ਤ ਨਹੀਂ ਦਿੰਦਾ ਹੈਗਾ ਤੇ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਤੇ ਤੁਸੀਂ ਸਾਰੇ ਜਾਣੇ ਮੈਨੂੰ ਕੱਲ੍ਹ ਨੂੰ ਜੁਆਇਨ ਕਰਿਓ ਤੇ ਨਾਲ ਹੀ ਨਾਲ ਅੱਜ ਦੇ ਐਪੀਸੋਡ ਬਾਰੇ ਵੀ ਮੈਨੂੰ ਦੱਸਿਓ ਵੀ ਤੁਹਾਡੇ ਕੀ ਵਿਚਾਰ ਸੀਗੇ ਤੇ ਸੁਮੀਤ ਬਾਰੇ ਤੇ ਸਾਡੇ ਇਸ ਜਸ ਟੀਵੀ ਦੇ ਉਪਰਾਲੇ ਬਾਰੇ ਤੇ ਤੁਸੀਂ ਵੇਖਦੇ ਰਹੋ ਖਿੜੀ ਦੁਪਹਿਰ ਨਾਲ ਦੇ ਨਾਲ ਕੋਈ ਵੀ ਸੁਝਾਅ ਹੈਗੇ ਨੇ ਕੋਈ ਵੀ ਸੁਜੈਸ਼ਨਸ ਨੇ ਤੁਸੀਂ ਬੇਝਿਜਕ ਹੋ ਕੇ sonia@justbroadcasting.com ਤੇ ਲਿਖ ਸਕਦੇ ਹੋ ਨਾਲ ਦੇ ਨਾਲ info@justbroadcasting.com ਤੇ ਵੀ ਲਿਖ ਸਕਦੇ ਹੋ ਤੇ ਮੈਂ ਸੋਨੀਆ ਚਾਹਲ ਤੁਹਾਡੇ ਤੋਂ ਲੈਣੀ ਹੈ ਇਜਾਜ਼ਤ ਤੇ ਆਪਾਂ ਮਿਲਾਂਗੇ ਕੱਲ੍ਹ ਨੂੰ ਸਤਿ ਸ਼੍ਰੀ ਅਕਾਲ